चल गुर चाली सत गुर दया करे सुख दाता हम लाव हैं अपन पाली जब लो नहीं भाग लीलार उदय तब लो भ्रमते फिरते बहुतायो कल कोर समुद्र में बूढ़त ते कब हूं मिट है नहीं रे पछतायो तत विचार यह है मथुरा जग तारण को अवतार बनायो जपयो जिन अर्जुन देव गुरु फिर संकट जून गर्भ ना आयो सतनाम वाहिगुरु साहिब जीओ श्री राग महला पंजवा कर पहला संत जना मिल पाईया कटे अड़ा जम काल सच्चा साहिब मन उठा हुआ खसम दयाल पूरा सतगुर पेटिया बिनसिया सब जंजाल परम सम्मान योग तन तन साहिब श्री गुरु ग्रंथ साहब महाराज जी दी पावन हजूरी अंदर संध्या वेले दे दीवाना दी हाजरी भर दे गुरु प्यारे सत्संगी जनों आओ जी जिन्हें गुरदरबार दे विच प्यार दे विच सत्कार चे आप मिलके बैठे हो करो मनु बिरतियां एकागर एक अरदास विच एक अरजोई दे विच जुड़ के सतगुर तो शब्द दी विचार हिरदे विच वसन दी दात मंगिए और विचार आरंभण तो पहला एक वारी सारे रसना पवित्र करो और गज बज के आखो जी वाहे गुरु जी का खालसा वाहे गुरु जी की फतेह तन तन साहिब श्री गुरु अर्जन साहब महाराज जी शहीदां दे सरताज बाणी के बोहित बहुत तरस कीता पातशाह जी ने ए अगमी बाणी तुरकी बाणी जिथे किसी दा कोई सहारा नहीं ए बाणी न्यासरियां दा आसरा है जिथे कोई अपनी जिंदगी जे दे किसे भी हिस्से ते किसे भी एक खास मार्ग दे उत्ते तुरदियां या किसी रस्ते ते या पड़ा ते अपने आप नूं अकला एकांत बिल्कुल दुनिया तो टुट्टा महसूस करदा है उस वेले ए बाणी उदा बहुत ही मार्गदर्शन करदी है ते साथ देंदी है साहिब जी कहिंदे इसी तरह जद आपां जिंदगी दे मार्ग तो विछड़ जाइए जिहड़ा धात दा मार्ग है सच्चा मार्ग है जे उस मार्ग दी मुड़ तो प्रतीति करवाउणी है ते साहिब जी कहिंदे संत जना मिल भाईआ भाईआं नूं क्या है ये सारे प्यार वालियां नूं क्या है इन्हां जीआं नूं क्या है सब नूं काटड़िया जमकाल इना संतां दी संगत दे विच मिल के जिहड़ा जमा वाला रस्ता असी फड़ बैठे हाँ जिहड़ा जमा वाला आपां तुर पए हाँ गुरु साहब कहिंदे ओ रस्ता कटना शुरू करो काटियाड़ा कटना शुरू होएगा किवें शुरू होएगा ये संत जना दी संगत दे विच है उस संगत दी बरकत यह होएगी संगत दी बरकत नूं बयान नहीं कीता जा सकता पातशाह जी कहिंदे सिर्फ उन्हूं माणिया जा सकदा है ओ आनंद इस तरह दा होएगा सच्चा साहिब मन वुठा हुआ खसम दयाल ओ खसम वाहिगुरु इन्नी बख्शिश करेगा इस संगत विच आके जिस बख्शिश नूं बयान नहीं कीता जा सकदा इसी संगत दी धूड़ दे सदका पूरे सतगुर दे दर्शन होणगे पूरा सतगुर भेटिया बिनसिया सब जंजाल जंजाल कहिंदे मन दे उत्ते जिहड़ा जाला लग गया जिस तरह एक घर बहुत चिर तक बंद रहिंदा है ते सह सुभाए उहदे विच मकड़ियां दा जाल लग जांदा है कीड़ियां दा हनेरियां दा इसी तरह इस मन दी पहुंच नहीं कीती आपां चिरंकाल तो हजारां सालां तो सिंस जनरेशन वी आर हेयर असी कदी उस मन तक अपड़े नहीं हाँ इस मन ते बहुत जंजाल है हनेरे दे विच साहिब जी कहते संतां दी संगत च आके ए जंजाल कटिया जांदा है जी मेरे सतगुरा हाँ तुद विटों कुर्बान तेरे दर्शन को बलहारण तुस दिता अमृत नाम राव सतगुर सच्चे पातशाह जी कहिंदे गुरु अर्जन साहब जी
ਮੇਰੇ ਸਤਿਗੁਰਾ ਹਾਂ ਹਾਂ ਕਹਿੰਦੇ ਮੈਂ ਤੇਰੇ ਤੋਂ ਕੁਰਬਾਨ ਹਾਂ ਬਲਹਾਰ ਹਾਂ ਕਿਉਂ ਜਿਸ ਵੇਲੇ ਤੇਰੇ ਦਰਸ਼ਨ ਹੋਏ ਦਰਸ਼ਨ ਦੋ ਭਾਵ ਦੇ ਵਿੱਚ ਹੈ ਇੱਕ ਦਰਸ਼ਨ ਹੈ ਅੱਖਾਂ ਤੋਂ ਵੇਖਣਾ ਇੱਕ ਦਰਸ਼ਨ ਹੈ ਅੱਖਾਂ ਤੋਂ ਪੇਖਣਾ ਜਿਹਨੂੰ ਜ਼ਿਕਰ ਕਰ ਚੁੱਕੇ ਹਾਂ ਕਿ ਅੱਖਾਂ ਤੋਂ ਪੇਖਣਾ ਕੀ ਹੈ ਕਿ ਉਸ ਗਿਆਨ ਰੂਪੀ ਦਰਸ਼ਨ ਦੇ ਮਾਰਗ ਗੁਰੂ ਨੂੰ ਪਛਾਣ ਲੈਣਾ ਅੰਦਰ ਉਸ ਗਿਆਨ ਦੀ ਜੋਤ ਨੂੰ ਵੇਖ ਲੈਣਾ ਜਿਹੜਾ ਰੂਪ ਰੰਗ ਰੇਖ ਭੇਖ ਜ਼ਾਤ ਪਾਤ ਚਿੰਨ ਭੇਤ ਤੋਂ ਵੱਖਰਾ ਹੈ ਇੱਕ ਦਰਸ਼ਨ ਜਿਹੜਾ ਹੈ ਉਹ ਹਿੰਦੀ ਸੰਸਕ੍ਰਿਤ ਦਾ ਲਫ਼ਜ਼ ਹੈ ਇਹਨੂੰ ਕਹਿੰਦੇ ਫਿਲਾਸਫੀ ਇੰਡੀਅਨ ਫਿਲਾਸਫੀ ਨੂੰ ਵੀ ਦਰਸ਼ਨ ਲਫ਼ਜ਼ ਵਰਤਿਆ ਗਿਆ ਮਸਕੀਨ ਜੀ ਦੀ ਕਥਾ 'ਚ ਆਮ ਸੁਣਿਆ ਹੋਏਗਾ ਸੰਗਤਾਂ ਨੇ ਉਹ ਭਾਰਤੀ ਦਰਸ਼ਨ ਲਫ਼ਜ਼ ਵਰਤਦੇ ਸੀ ਇਸ ਕਰਕੇ ਦਰਸ਼ਨਾਂ ਦਾ ਦੋ ਭਾਵ ਹੈ ਇੱਕ ਤੇ ਦਰਸ਼ਨਾ ਹੈ ਅੱਖਾਂ ਤੋਂ ਵੇਖਣਾ ਮਹਿਸੂਸ ਕਰਨਾ ਦਰਸ਼ਨ ਸਿਰਫ ਅੱਖਾਂ ਤੋਂ ਨਹੀਂ ਹੁੰਦਾ ਗੁਰੂ ਕੀ ਬਾਣੀ ਕਾ ਦਰਸ਼ਨ ਬਾਣੀ ਸੁਣ ਕੇ ਵੀ ਹੈ ਸੁਣਨ ਨਾਲ ਵੀ ਦਰਸ਼ਨ ਹੈ ਤੇ ਦਰਸ਼ਨ ਸਪਰਸ਼ ਦਾ ਵੀ ਹੈ ਜਦ ਆਪਾਂ ਪੋਥੀ ਸਾਹਿਬ ਨੂੰ ਹੱਥ ਲਾਈਦਾ ਹੁਣ ਜਿਸ ਤਰ੍ਹਾਂ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ ਸੂਰਮੇ ਸਿੰਘ ਨੇ ਉਹ ਸਪਰਸ਼ ਕਰਕੇ ਦਰਸ਼ਨ ਕਰਦੇ ਨੇ ਉਹਨਾਂ ਨੇ ਬ੍ਰੇਲ ਲਿਪੀ ਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਲਿਖਿਆ ਭਾਈ ਸਾਹਿਬ ਜੀ ਨੇ ਜਾਂ ਜਿੰਨੇ ਵੀ ਗ੍ਰੰਥੀ ਸਿੰਘ ਜਾਂ ਰਾਗੀ ਸਿੰਘ ਹੈਗੇ ਇਹਨਾਂ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਸਪਰਸ਼ ਕਰਕੇ ਹੋਏ ਨੇ ਇਹ ਵੀ ਦਰਸ਼ਨ ਹੁੰਦਾ ਤਾਂਹੀਓ ਇਸ ਤਰ੍ਹਾਂ ਦਾ ਭੇਤ ਹੈ ਇਹ ਕਿ ਪੋਥੀ ਸਾਹਿਬ ਤੋਂ ਪਾਠ ਕਰਨ ਦਾ ਇੱਕ ਅੰਦਰ ਦਾ ਚਾਹ ਪੈਦਾ ਹੁੰਦਾ ਜਦ ਸਤਿਕਾਰ ਨਾਲ ਪੋਥੀ ਸਾਹਿਬ ਨੂੰ ਹੱਥ ਲਾਇਆ ਜਾਂਦਾ ਸੁੱਚੇ ਭਾਵ ਦੇ ਵਿੱਚ ਬੈਠਦੇ ਹਾਂ ਇੱਕ ਅੰਦਰ ਨਾ ਇੱਕ ਅਗਮੀ ਖੇਡ ਵਾਪਰਦੀ ਹੈ ਉਸ ਖੇਡ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਗੁਰੂ ਸਾਹਿਬ ਕਹਿੰਦੇ ਇਹ ਦਰਸ਼ਨ ਤੇਰੇ ਦਰਸ਼ਨ ਕਹੋ ਬਲਹਾਰਨਾ ਹੈ ਇੱਕ ਤੇਰਾ ਦਰਸ਼ਨ ਹੈ ਜਿਹੜਾ ਅੰਦਰ ਸਪਰਸ਼ ਕਰ ਗਿਆ ਇੱਕ ਤੇਰਾ ਦਰਸ਼ਨ ਹੈ ਤੇ ਜਿਹੜਾ ਗਿਆਨ ਤੇਰੇ ਗਿਆਨ ਤੋਂ ਵੀ ਬਲਹਾਰ ਹੈਗੇ ਹਾਂ ਤੇ ਤੇਰੇ ਅੰਦਰ ਸਪਰਸ਼ ਕੀਤੇ ਹੋਏ ਦਰਸ਼ਨਾਂ ਤੋਂ ਵੀ ਬਲਹਾਰ ਕਿਉਂ ਕਿਉਂਕਿ ਇਸ ਗਿਆਨ ਨੇ ਇਸ ਦਰਸ਼ਨ ਨੇ ਸਾਡੇ ਹਿਰਦੇ ਦੇ ਵਿੱਚ ਅੰਮ੍ਰਿਤ ਨਾਮ ਦੀ ਦਾਤ ਬਖਸ਼ੀ ਹੈ ਜੀ ਰਹਾ ਜਿਨ ਤੂੰ ਸੇਵਿਆ ਪਾਉ ਕਰ ਸੇ ਪੁਰਖ ਸੁਜਾਨ ਤਿਨਾ ਪਿੱਛੇ ਛੁੱਟੀ ਹੈ ਜਿਨ ਅੰਦਰ ਨਾਮ ਨਿਧਾਨ ਗੁਰ ਜੇਵਡ ਦਾਤਾ ਕੋ ਨਹੀਂ ਜਿਨ ਦਿੱਤਾ ਆਤਮ ਦਾਨ ਸੁਜਾਨ ਕਹਿੰਦੇ ਹੈ ਸੁਹਿਰਦ ਜਿਨ੍ਹਾਂ ਦਾ ਹਿਰਦਾ ਆਤਮਕ ਗਿਆਨ ਤੋਂ ਬਹੁਤ ਪ੍ਰਕਾਸ਼ਿਤ ਹੋ ਗਿਆ ਜਿਨ੍ਹਾਂ ਨੇ ਤੈਨੂੰ ਧਿਆਇਆ ਸੱਚੇ ਪਿਤਾ ਜੀ ਉਹਨੂੰ ਤੁਸੀਂ ਬਖਸ਼ਿਸ਼ ਕਰਕੇ ਪੁਰਖ ਸੁਜਾਨ ਬਣਾ ਦਿੱਤਾ ਚੁਣ ਵੱਖ ਕੱਢਿਆ ਜਜਮਾ ਲਿਆ ਪੰਚ ਪ੍ਰਵਾਨ ਪੰਚ ਪ੍ਰਧਾਨ ਕਰ ਦਿੱਤਾ ਤੁਸੀਂ ਉਹਨਾਂ ਨੂੰ ਹੁਣ ਕੀ ਕਰੀਏ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੇ ਪਿੱਛੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿਓ ਤਿੰਨ ਪਿੱਛੇ ਛੁੱਟੀ ਹੈ ਉਹਨਾਂ ਦੇ ਪਿੱਛੇ ਲੱਗਣ ਦੇ ਨਾਲ ਤੇ ਗੁਰੂ ਸਾਹਿਬ ਕਹਿੰਦੇ ਬਖਸ਼ਿਸ਼ ਹੋਏਗੀ ਮਾਇਆ ਦੇ ਜਾਲ ਤੋਂ ਛੁੱਟ ਜਾਵਾਂਗੇ ਅਸੀਂ ਜਿਨ੍ਹਾਂ ਨੇ ਬਖਸ਼ ਲਿਆ ਜਿਨ੍ਹਾਂ ਨੇ ਜਪ ਲਿਆ ਜਿਨ੍ਹਾਂ ਨੇ ਪ੍ਰੇਮ ਪਾ ਲਿਆ ਸਾਹਿਬ ਜੀ ਕਹਿੰਦੇ ਉਹਨਾਂ ਦੇ ਅੰਦਰ ਨਾਮ ਦਾ ਖਜ਼ਾਨਾ ਹੈ ਤੇ ਗੁਰੂ ਜੇਵਡ ਦਾਤਾ ਕੋ ਨਹੀਂ ਕੋਈ ਵੀ ਗੁਰੂ ਦਾਤੇ ਵਰਗਾ ਨਹੀਂ ਹੈ ਜਿਨ੍ਹਾਂ ਨੇ ਆਪ ਸਿਰ ਤੇ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਤਮ ਦਾਨ ਦਿੱਤਾ ਇਹ ਲਫ਼ਜ਼ ਬੜਾ ਕੀਮਤੀ ਹੈ ਆਤਮ ਦਾਨ ਦਾਨ ਦੇ ਨੰਨੇ ਨੂੰ ਔਂਕੜ ਹੈ ਇੱਕ ਦਾਨ ਭਾਵ ਕਿ ਬੇਸ਼ ਕੀਮਤੀ ਇਹੋ ਜਿਹੀ ਬਖਸ਼ਿਸ਼ ਕੀਤੀ ਹੈ ਆਤਮਾ ਦੀ ਪਛਾਣ ਹੋਈ ਹੈ ਆਤਮਾ ਦੀ ਪਛਾਣ ਮਨੁੱਖ ਨੂੰ ਸਾਰੀ ਜ਼ਿੰਦਗੀ ਨਹੀਂ ਹੁੰਦੀ ਇੱਕ ਗੁਰੂ ਦੀ ਬਖਸ਼ਿਸ਼ ਹੈ ਜਦ ਬੰਦਾ ਆਪਣੇ ਨੂੰ ਪਛਾਣ ਲੈਂਦਾ ਜਿਹੜਾ ਹੈ ਆਤਮਾ ਪਰਾਤਮਾ ਏਕੋ ਕਰ ਹੈ ਖੇਡ ਆਤਮਾ ਤੋਂ ਸ਼ੁਰੂ ਹੋਣੀ ਹੈ ਆਪਣੇ ਆਪ ਨੂੰ ਪਛਾਣਨ ਦੀ ਦਾਤ ਗੁਰੂ ਨੇ ਬਖਸ਼ੀ ਹੈ ਜੀ ਆਏ ਸੇ ਪਰਵਾਨ ਹੈ ਜਿਨ ਗੁਰ ਮਿਲਿਆ ਸੁਭਾਏ ਸੱਚੇ ਸੇਤੀ ਰਤਿਆਂ ਦਰਗਾਹ ਬੈਸਣ ਜਾਏ ਕਰਤੇ ਹੱਥ ਵਡਿਆਈਆਂ ਪੂਰਬ ਲਿਖਿਆ ਪਾਏ ਉਹ ਪ੍ਰਵਾਨ ਨੇ ਜਿਹੜੇ ਇੱਥੇ ਆ ਕੇ ਗੁਰੂ ਦੇ ਦਰਸ਼ਨਾਂ ਨੂੰ ਗੁਰੂ ਨੂੰ ਮਿਲਣ ਲਈ ਅੰਦਰ ਇੱਕ ਚਾਹ ਰੱਖਦੇ ਨੇ ਤੇ ਉਹਨਾਂ ਨੇ ਸੁਭਾਏ ਬੜੇ ਖੁਸ਼ ਨੁਮਾ ਢੰਗ ਦੇ ਨਾਲ ਸਹਿਜ ਰੂਪ ਦੇ ਨਾਲ ਇੱਕ ਸੋਹਲੇ ਰੂਪ ਦੇ ਨਾਲ ਉਸ ਪ੍ਰਭੂ ਨੂੰ ਪਾ ਲਿਆ ਸੱਚੇ ਸੇਤੀ ਰਤਿਆਂ ਦਰਗਾਹ ਬੈਸਨ ਜਾਏ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਰਤ ਕੇ ਉਹ ਸੱਚੇ ਘਰ ਦੇ ਵਿੱਚ ਆਪਣਾ ਠਿਕਾਣਾ ਬਣਾ ਲੈਂਦੇ ਹੈ ਪਰ ਜਿਹੜੀਆਂ ਇਹ ਵਡਿਆਈਆਂ ਨੇ ਨਾ ਬੰਦਾ ਕਹੇ ਜੀ ਨਾਮ ਜਪ ਕੇ ਕਰ ਲਾਂਗਾ ਮੈਂ
ਬੰਦਗੀ ਕਰਕੇ ਜਪ ਤਪ ਕਰਕੇ ਸਾਹਿਬ ਜੀ ਕਹਿੰਦੇ ਇਹ ਮਨ ਤੋਂ ਭੁਲੇਖਾ ਹਟਾ ਦਿਓ। ਕਰਤੇ ਹੱਥ ਵਡਿਆਈਆਂ ਪੂਰਬ ਲਿਖਿਆ ਪਾਏ, ਪੂਰਬਲੇ ਕਰਮਾਂ ਦਾ ਵੀ ਸੰਯੋਗ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ। ਪੂਰਬਲੇ ਕੀ ਹੈ? ਪੂਰਬਲੇ ਇਹ ਨਹੀਂ ਕਿ ਜਿਹੜੇ ਆਪਾਂ ਜਨਮਾਂ ਜਨਮਾਂਤਰਾਂ ਤੋਂ ਕਰਦੇ ਆ ਰਹੇ ਹਾਂ, ਇੱਕ ਸੈਕਿੰਡ ਪਹਿਲਾਂ ਜਿਹੜਾ ਕਰਮ ਕਰਤਾ ਉਹ ਵੀ ਪੂਰਬਲਾ ਹੋ ਗਿਆ। ਵਿਚ ਹੈਜ਼ ਐਵਰ ਹੈਪਨ ਇਨ ਅ ਰੀਸੈਂਟ ਪਾਸਟ, ਜਿਹੜਾ ਹੁਣੇ ਘਟ ਗਿਆ, ਘਟ ਕੇ ਚਲਾ ਗਿਆ, ਕਾਲ ਹੋ ਗਿਆ, ਉਹ ਵੀ ਪੂਰਬ ਕਰਮ ਹੈ। ਪਿਛਲੇ ਭਾਵੇਂ ਅੱਜ ਤੋਂ ਲੈ ਕੇ ਇਸ ਸਵਾਸ ਤੋਂ ਲੈ ਕੇ ਪਿੱਛੇ ਤੱਕ ਸਾਰੇ ਕਰਮ ਜਿਹੜੇ ਕੀਤੇ ਚੰਗੇ ਮੰਦੇ, ਉਹ ਸਾਰੇ ਪੂਰਬਲਿਆਂ ਦੇ ਵਿੱਚ ਗਿਣੇ ਜਾਂਦੇ। ਸਤਿਗੁਰੂ ਜੀ ਕਹਿੰਦੇ ਜੇ ਚੰਗੇ ਕੀਤੇ ਨੇ ਤੇ ਚੰਗਿਆਂ ਦਾ ਭਾਉ ਗੁਰੂ ਦੇ ਦਰਸ਼ਨਾਂ ਦੇ ਰੂਪ ਚ ਮਿਲਦਾ ਹੈ ਜੀ। ਸੱਚ ਕਰਤਾ ਸੱਚ ਕਰਨਹਾਰ, ਸੱਚ ਸਾਹਿਬ ਸੱਚ ਟੇਕ, ਸੱਚੋ ਸੱਚ ਵਖਾਣੀਐ ਸੱਚੋ ਬੁੱਧ ਵਿਵੇਕ, ਸਰਬ ਨਿਰੰਤਰ ਰਵ ਰਹਿਆ ਜਪ ਨਾਨਕ ਜੀਵੈ ਏਕ। ਉਹ ਸੱਚ ਕਰਤਾ ਵਾਹਿਗੁਰੂ ਕਰਨਹਾਰ ਸਭ ਕੁਛ ਕਰਨ ਵਾਲਾ ਹੈ, ਉਸੀ ਸਾਹਿਬ ਦੀ ਟੇਕ ਦੇ ਵਿੱਚ ਜਾਈਏ, ਜਿਹੜਾ ਸੱਚੋ ਸੱਚ ਬਿਲਕੁਲ ਇੱਕ ਰੂਪ ਦੇ ਵਿੱਚ ਜਿਹੜਾ ਉਹਨੂੰ ਜਪਦਾ ਉਹਨੂੰ ਸੱਚ ਕਰਕੇ ਵਿਖਾ ਦਿੰਦਾ ਕਿ ਭਾਈ ਇਹ ਜ਼ਿੰਦਗੀ ਦਾ ਸੱਚ ਹੈ, ਇਹ ਬਿਲਕੁਲ ਸੱਚ ਹੈ, ਝੂਠ ਸਭ ਕੁਛ ਝੂਠ ਹੈ। ਇੱਕ ਉਸ ਪਰਮਾਤਮਾ ਦੀ ਬਖਸ਼ਿਸ਼ ਹੀ ਸੱਤ ਹੈ ਜਿਹੜੀ ਹਮੇਸ਼ਾ ਰਹਿਣ ਵਾਲੀ ਹੈ, ਤੇ ਉਹ ਜਦ ਸੱਚ ਬੁਝਿਆ ਜਾਂਦਾ ਤੇ ਇੱਕ ਮਿਲਦੀ ਹੈ ਬੁੱਧ, ਤੇ ਬੁੱਧ ਤੋਂ ਬਾਅਦ ਮਿਲਦੀ ਹੈ ਵਿਵੇਕ, ਇਹਨੂੰ ਕਹਿੰਦੇ ਵਿਵੇਕ ਬੁੱਧੀ। ਬੁੱਧ ਹਰ ਕੋਲ ਹੋ ਸਕਦੀ ਹੈ, ਵਿਵੇਕ ਦਾ ਭਾਵ ਹੈ ਕਿ ਵੈਨ ਸਮਵਨ ਡਿਸਕਵਰ ਸਮਥਿੰਗ ਐਕਸਟਰਾ ਆਰਡਨਰੀ, ਜਦ ਕੁਛ ਡਿਸਕਵਰ ਹੁੰਦਾ ਅੰਦਰੋਂ ਉਹਨੂੰ ਵਿਵੇਕ ਕਹਿੰਦੇ ਆ। ਇਹ ਗੁਰਮੁਖਾਂ ਕੋਲ ਹੁੰਦੀ ਹੈ ਜਿਨ੍ਹਾਂ ਨੇ ਅੰਦਰੋਂ ਉਸ ਪਰਮਾਤਮਾ ਦੇ ਨਾਮ ਨੂੰ ਪ੍ਰਾਪਤ ਕੀਤਾ ਹੁੰਦਾ। ਸਾਹਿਬ ਜੀ ਕਹਿੰਦੇ ਆ ਫਿਰ ਇਸੀ ਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਜਿਹੜਾ ਸਭ ਥਾਈਂ ਨਿਰੰਤਰ ਵਸ ਰਿਹਾ ਇੱਕੋ ਰੂਪ ਦੇ ਵਿੱਚ, ਉਹਨੂੰ ਹੀ ਜਪਣ ਦੀ, ਉਹਨੂੰ ਹੀ ਜਪ ਜਪ ਕੇ ਜਿਉਣ ਦੀ ਇੱਕੋ ਇੱਕ ਭਾਵਨਾ ਅਸੀਂ ਗੁਰੂ ਕੋਲੋਂ ਮੰਗੀਏ ਜੀ, ਸਰਬ ਨਿਰੰਤਰ ਰਵ ਰਿਹਾ ਜਪ ਨਾਨਕ ਜੀਵੈ ਏਕ, ਏਕ ਨੂੰ ਜਪਣ ਦਾ ਜਿਉਣ ਦਾ ਮਨੋਰਥ ਹੋਏ ਜੀ। ਸ੍ਰੀ ਰਾਗ ਮਹਿਲਾ ਪੰਜਵਾ, ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀ ਕਾ ਸਭ ਸਹਿ ਦੇ ਆਧਾਰ, ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ, ਬਿਨ ਸਾਧੂ ਸੰਗਤ ਰਤਿਆਂ ਮਾਇਆ ਮੋਹ ਸਭ ਛਾਰ। ਸ੍ਰੀ ਰਾਗ ਸਿਰਲੇਖ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ, ਲੜੀ ਦੇ ਵਿੱਚ 29ਵਾਂ ਸ਼ਬਦ। ਗੁਰ ਪਰਮੇਸ਼ਵਰ ਨੂੰ ਉਸ ਪ੍ਰਭੂ ਨੂੰ ਪੂਜਣ ਦੀ ਇੱਕ ਗੱਤ ਹੈ, ਇੱਕ ਵਿਦ ਹੈ, ਉਹ ਵਿਦ ਹੈ ਮਨ ਤੇ ਤਨ ਦੋਨੋਂ ਰੱਤੇ ਜਾਣ, ਸਿਰਫ ਸਰੀਰ ਕਰਕੇ ਹੀ ਨਾ ਪਿਆਰ ਹੋਏ, ਦਿਖਾਵੇ ਕਰਕੇ ਧਰਮੀ ਨਾ ਲੱਗੀਏ, ਅੰਦਰੋਂ ਵੀ ਉਹਦੀ ਪੂਜਾ। ਉਹਨੂੰ ਗੁਰੂ ਸਾਹਿਬ ਕਹਿੰਦੇ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਬਾਹਰੀ ਤੌਰ ਤੇ ਕੋਈ ਵੀ ਪੂਜਾ ਪ੍ਰਵਾਨ ਨਹੀਂ, ਗੁਰੂ ਸਾਹਿਬ ਕਹਿੰਦੇ ਇਸ ਪੂਜਾ ਦੇ ਵਿੱਚ ਸਤਿਗੁਰ ਦਾ ਪਿਆਰ ਹੈ, ਜੇ ਪਿਆਰ ਹੈ ਫਿਰ ਸਤਿਗੁਰ ਦਾਤਾ ਜੀ ਕਾ, ਫਿਰ ਉਹ ਜੀ ਤੋਂ ਵੀ ਪਿਆਰਾ ਲੱਗੇਗਾ, ਆਪਣੀ ਜਾਨ ਤੋਂ ਵੀ ਪਿਆਰਾ ਲੱਗੇਗਾ। ਸਭ ਸਹਿ ਦੇ ਆਧਾਰ, ਉਹ ਨਾਮ ਦਾ ਆਧਾਰ, ਨਾਮ ਦਾ ਟੇਕ, ਨਾਮ ਦੀ ਬਖਸ਼ਿਸ਼, ਹਰ ਤਰ੍ਹਾਂ ਦੀ ਤਾਕਤ ਉਹ ਦਿੰਦਾ ਪ੍ਰਭੂ ਜਿਹੜਾ ਸਤਿਗੁਰ ਦੇ ਬਚਨ ਨੂੰ ਕਮਾ ਲੈਂਦਾ। ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ, ਸ਼ਬਦ ਦਾ ਵਿਚਾਰ ਕਰਨਾ ਇਕੱਲੇ ਸਿੱਖ ਦੀ ਜ਼ਿੰਦਗੀ ਦਾ ਮਨੋਰਥ ਨਾ ਹੋਏ, ਉਸ ਵਿਚਾਰ ਨੂੰ ਕਮਾ ਲੈਣਾ ਗੁਰਬਾਣੀ ਬਣੀ ਹੈ। ਗੁਰੂ ਸਾਹਿਬ ਕਹਿੰਦੇ ਇਸ ਦੇ ਵਿੱਚ ਸਾਰੀਆਂ ਬਰਕਤਾਂ ਨੇ, ਪਰ ਇਹ ਬਰਕਤ ਬਖਸ਼ੇ ਹੋਇਆਂ ਦੀ ਸੰਗਤ ਤੋਂ ਬਿਨਾਂ ਨਹੀਂ ਮਿਲ ਸਕਦੀ, ਬਿਨ ਸਾਧੂ ਸੰਗਤ ਰਤਿਆਂ ਮਾਇਆ ਮੋਹ ਸਭ ਛਾਰ, ਸਭ ਸਵਾਹ ਹੈ। ਬਿਨਾਂ ਸੰਗਤ ਦੇ ਵਿੱਚ ਬੈਠਿਆਂ ਜੋ ਵੀ ਕਾਰਜ ਨੇ, ਸਾਹਿਬ ਜੀ ਕਹਿੰਦੇ ਸਭ ਬਿਨ ਸੰਹਾਰ ਨੇ ਜੇ। ਮੇਰੇ ਸਾਜਨ ਹਰ ਹਰ ਨਾਮ ਸਮਾਲ, ਸਾਧੂ ਸੰਗਤ ਮਨ ਵਸੈ ਪੂਰਨ ਹੋਵੇ ਕਾਲ ਰਹਾਉ। ਬੜੇ ਪਿਆਰ ਨਾਲ ਗੁਰੂ ਅਰਜਨ ਸਾਹਿਬ ਕਹਿੰਦੇ ਜਿਹੜੇ ਸੰਗਤ ਦੇ ਵਿੱਚ ਬੈਠਦੇ ਨੇ ਨਾ ਮੇਰੇ ਬੜੇ ਪਿਆਰੇ ਨੇ, ਉਹ ਸਾਜਨ ਉਹ ਮੀਤ ਪਿਆਰੇ, ਉਹ ਮੇਰੇ ਸਾਜਨ ਨੇ। ਸਾਜਨ ਲਫ਼ਜ਼ ਬੜਾ ਹੀ ਪਿਆਰ ਭਰਿਆ ਹੈ,
ਇਸ਼ਕ ਹਕੀਕੀ ਦਾ ਇਹ ਅੰਦਰ ਦੀ ਸਾਂਝ ਦੇ ਵਿੱਚ ਗੁਰੂ ਕਹਿੰਦੇ ਹੈ ਮੇਰੇ ਸਭ ਤੋਂ ਪਿਆਰੇ ਨੇ ਉਹ ਜਿਹੜੇ ਸੰਗਤ ਦੇ ਵਿੱਚ ਬੈਠਦੇ ਨੇ ਬੈਠ ਕੇ ਹਰ ਹਰ ਕਮ ਨਾਮ ਸੰਭਾਲ ਆਪਣੇ ਹਿਰਦੇ 'ਚ ਵਾਹਿਗੁਰੂ ਨੂੰ ਹਰੀ ਪ੍ਰਭੂ ਨੂੰ ਚੇਤੇ ਕਰਦੇ ਨੇ ਫਿਰ ਕੀ ਹੁੰਦਾ ਕਹਿੰਦੇ ਇਹ ਸਾਧੂ ਸੰਗਤ ਦੀ ਏਡੀ ਵੱਡੀ ਬਰਕਤ ਹੁੰਦੀ ਹੈ ਇਹਨਾਂ ਸੰਗਤ ਦੇ ਵਿੱਚ ਬੈਠ ਕੇ ਉਹ ਪੂਰਾ ਨਾਮ ਮਨ ਦੇ ਵਿੱਚ ਵਸ ਜਾਂਦਾ ਹੈ ਤੇ ਜ਼ਿੰਦਗੀ ਦੀ ਸਾਰੀ ਘਾਲ ਕਮਾਈ ਲੇਖੇ ਲੱਗ ਜਾਂਦੀ ਹੈ ਜੀ ਰਹਾਉ ਗੁਰ ਸਮਰੱਥ ਅਪਾਰ ਗੁਰ ਵੱਡ ਭਾਗੀ ਦਰਸ਼ਨ ਹੋਏ ਗੁਰ ਅਗੋਚਰ ਨਿਰਮਲਾ ਗੁਰ ਜੇ ਵਡਿਆਵਰ ਨ ਕੋਈ ਗੁਰ ਕਰਤਾ ਗੁਰ ਕਰਨ ਹਾਰ ਗੁਰਮੁਖ ਸੱਚੀ ਸੋਏ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋਏ ਗੁਰ ਬਹੁਤ ਕੁਛ ਕਰਨ ਦੇ ਸਮਰੱਥ ਹੈ ਬੰਦਾ ਇੰਨਾ ਕੁ ਸਮਰੱਥ ਨਹੀਂ ਹੈ ਜਿੰਨਾ ਗੁਰੂ ਸਮਰੱਥ ਹੈ ਗੁਰੂ ਸਮਰੱਥ ਹੈ ਗੁਰੂ ਹੀ ਵੱਡੇ ਭਾਗਾਂ ਦੀ ਦਾਤ ਦੇਣ ਵਾਲਾ ਹੈ ਗੁਰ ਸਮਰੱਥ ਅਪਾਰ ਗੁਰ ਵੱਡ ਭਾਗੀ ਦਰਸ਼ਨ ਹੋਏ ਉਸ ਵੱਡੇ ਭਾਗਾਂ ਦੇ ਨਾਲ ਗੁਰੂ ਦਾ ਦਰਸ਼ਨ ਹੁੰਦਾ ਹੈ ਗੁਰ ਅਗੋਚਰ ਇਹ ਅਗੋਚਰ ਲਫ਼ਜ਼ ਹੈ ਗੋ ਕਹਿੰਦੇ ਹੈ ਗਿਆਨ ਚਰ ਕਹਿੰਦੇ ਹੈ ਗਿਆਨ ਨੂੰ ਪਾ ਲੈਣਾ ਆ ਕਹਿੰਦੇ ਹੈ ਜਿਹਦੇ ਗਿਆਨ ਨੂੰ ਪਾਇਆ ਹੀ ਨਹੀਂ ਜਾ ਸਕਦਾ ਜਿਹਨੂੰ ਅਲਕਸ਼ੇ ਕਿਹਾ ਗਿਆ ਜਿਹਨੂੰ ਦੇਖਿਆ ਹੀ ਨਹੀਂ ਜਾ ਸਕਦਾ ਕਿ ਉਹ ਕਿੰਨਾ ਕੁ ਅਸੀਮ ਹੈ ਉਹ ਨਿਰਮਲਾ ਹੈ ਉਹਦੇ ਵਰਗਾ ਇਸ ਧਰਤੀ ਤੇ ਕੋਈ ਨਹੀਂ ਹੈ ਉਹ ਕਰਤਾ ਹੈ ਉਹ ਕਰਨਹਾਰ ਹੈ ਪਰ ਜਿਹੜਾ ਗੁਰਮੁਖ ਹੋਏਗਾ ਗੁਰੂ ਦੀ ਮਤ ਲੈ ਕੇ ਗੁਰੂ ਨੂੰ ਆਪਣਾ ਆਪ ਸਮਰਪਿਤ ਕਰ ਦੇਗਾ ਕਹਿੰਦੇ ਉਹੀ ਸੱਚ ਨੂੰ ਆਪਣੇ ਹਿਰਦੇ ਵਿੱਚ ਵਸਾ ਲੇਗਾ ਉਹਨੂੰ ਗੁਰੂ ਸਾਹਿਬ ਕਹਿੰਦੇ ਸੱਚੀ ਸੋਏ ਉਹ ਸੱਚੀ ਦਾਤ ਗੁਰੂ ਦੀ ਪ੍ਰਾਪਤ ਕਰ ਲੇਗਾ ਗੁਰ ਤੇ ਬਾਹਰ ਕਿਛ ਨਹੀਂ ਇਹ ਮਨ ਦੇ ਵਿੱਚ ਦ੍ਰਿੜ ਵਿਸ਼ਵਾਸ ਲੈ ਕੇ ਆਈਏ ਗੁਰੂ ਦੀ ਗਿਆਨ ਗੁਰੂ ਦੀ ਬਖਸ਼ਿਸ਼ ਗੁਰੂ ਦੇ ਨਾਮ ਤੋਂ ਬਾਹਰ ਸਭ ਕੂੜ ਹੈ ਸਭ ਛਾਰ ਹੈ ਉਸੀ ਗਿਆਨ ਦੇ ਵਿੱਚ ਉਸੀ ਬਖਸ਼ਿਸ਼ ਦੇ ਵਿੱਚ ਜ਼ਿੰਦਗੀ ਬਤੀਤ ਕਰੀਏ ਕੀਤਾ ਲੋੜੇ ਸੋ ਹੋਏ ਹੁਣ ਕੀਤਾ ਲੋੜੇ ਆਪਾਂ ਕੀ ਕੁਝ ਕਰ ਸਕੀਏ ਜੇ ਕੁਝ ਹੁੰਦਾ ਹੋਏ ਸਾਡੇ ਵਾਸਤੇ ਤਾਂ ਕੁਝ ਕੀਤਾ ਤੇ ਪ੍ਰਵਾਨ ਹੈ ਕੀਤਾ ਉਹਦਾ ਹੀ ਪ੍ਰਵਾਨ ਹੈ ਜਿਹੜਾ ਗੁਰੂ ਹੈ ਸਮਰੱਥ ਉਸ ਵਾਹਿਗੁਰੂ ਦਾ ਹੀ ਕੀਤਾ ਹੋਇਆ ਸਭ ਕੁਛ ਹੈ ਜੀ ਗੁਰ ਤੀਰਥ ਗੁਰ ਪਾਰ ਜਾਤ ਗੁਰ ਮਨਸਾ ਪੂਰਨ ਹਾਰ ਗੁਰਦਾਤਾ ਹਰ ਨਾਮ ਦੇ ਉਧਰੈ ਸਭ ਸੰਸਾਰ ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗਮੇ ਅਪਾਰ ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ ਗੁਰੂ ਤੀਰਥ ਹੈ ਇਸ ਧਰਤੀ ਤੇ ਜਿੰਨੇ ਤੀਰਥ ਨੇ ਕੋਈ ਦੁੱਧ ਕੋਈ ਪੁੱਤ ਕੋਈ ਦਾਤ ਕੋਈ ਘਰ ਕੋਈ ਕੁਝ ਕੋਈ ਸੁੱਖ ਇਹ ਇਹਨਾਂ ਤੀਰਥਾਂ ਦੇ ਇਸ਼ਨਾਨ ਤੋਂ ਮੰਗਣ ਜਾਂਦੇ ਪਰ ਉਹਨਾਂ ਦੇ ਤੀਰਥਾਂ ਦੀ ਮੈਲ ਕੌਣ ਸਾਫ ਕਰਦਾ ਬੰਦੇ ਤੇ ਆਪਣੀ ਮੈਲ ਤੀਰਥਾਂ ਤੇ ਜਾ ਕੇ ਸਾਫ ਕਰਾਏ ਹੁਣ ਉਹਨਾਂ ਤੀਰਥਾਂ ਦੀ ਮੈਲ ਕਿੱਥੇ ਜਾਏਗੀ ਜਿੱਥੇ ਇਹ ਮੈਲ ਇਕੱਠੀ ਹੈ ਕਵੀ ਸੰਤੋਖ ਸਿੰਘ ਚੂੜਾਮਣ ਦੀ ਕਥਾ ਇਸ ਥਾਂ ਤੇ ਹੁੰਦੀ ਰਹੀ ਹੈ ਉਹਨਾਂ ਨੇ ਲਿਖਿਆ ਕਿ ਜਿਸ ਵੇਲੇ ਗੁਰੂ ਸਾਹਿਬ ਗੰਗਾ ਕੋਲ ਪਹੁੰਚਦੇ ਨੇ ਔਰ ਇਹ ਸਾਰੀਆਂ ਧਰਤੀਆਂ ਦੇ ਤੀਰਥ ਆਪਣਾ ਰੂਪ ਬਣਾ ਕੇ ਗੁਰੂ ਅੱਗੇ ਆਪਣੇ ਵਿੱਚੋਂ ਬੇਸ਼ਕੀਮਤੀ ਮੋਤੀ ਥਾਲ ਦੇ ਵਿੱਚ ਰੱਖ ਕੇ ਲਿਆਉਂਦੀਆਂ ਨੇ ਉਹ ਗੁਰੂ ਨਾਨਕ ਸਾਹਿਬ ਨੂੰ ਬੇਨਤੀਆਂ ਕਰਦੀਆਂ ਨੇ ਕਿ ਅਸੀਂ ਬੜੇ ਚਿਰ ਤੋਂ ਉਡੀਕ ਰਹੇ ਸੀ ਅਸੀਂ ਦੁਨਿਆਵੀ ਲੋਕਾਂ ਦੀ ਮੈਲਾਂ ਧੋਂਦੇ ਹਾਂ ਇੱਥੇ ਪਾਪ ਵੀ ਲੋਕ ਕਹਿੰਦੇ ਕਿ ਧੋਣਾ ਆ ਬਸ ਕਿਰਪਾ ਕਰੋ ਗੁਰੂ ਨਾਨਕ ਸਾਹਿਬ ਇੱਕ ਸਪਰਸ਼ ਦੇ ਦਿਓ ਇੱਕ ਛੂਹ ਦੇ ਦਿਓ ਆਪਣੀ ਤਾਂ ਕਿ ਸਾਡੀ ਸਾਰੀ ਮੈਲ ਖਤਮ ਹੋ ਜਾਏ ਇਹ ਹੈ ਗੁਰਤੀਰਥ ਗੁਰੂ ਦੇ ਨਾਮ ਦੇ ਵਿੱਚ ਸਾਰੇ ਤੀਰਥ ਨੇ ਗੁਰੂ ਪਾਰ ਜਾਤ ਰੁੱਖ ਹੈ ਜਿਹੜਾ ਰੁੱਖ ਅਸਲ ਦੇ ਵਿੱਚ ਦੇਵਤਿਆਂ ਦਾ ਮੰਨਿਆ ਗਿਆ ਜਿਹਨੂੰ ਕ੍ਰਿਸ਼ਨ ਜੀ ਨੇ ਵਿਸ਼ਨੂੰ ਤੋਂ ਖੋ ਕੇ ਆਪਣੇ ਵਿਹੜੇ 'ਚ ਲਾ ਲਿਆ ਸੀ ਇਹ ਮਨੌਤਾਂ ਇਹ ਚਲਦੀਆਂ ਨੇ ਕਹਾਣੀਆਂ ਪਰ ਗੁਰੂ ਅਰਜਨ ਸਾਹਿਬ ਕਹਿੰਦੇ ਗੁਰੂ ਹੀ ਪਾਰ ਜਾਤ ਰੁੱਖ ਹੈ ਸਾਰਾ ਕੁਛ ਗੁਰੂ ਤੋਂ ਮੰਗੋ ਸਭ ਕੁਛ ਕਿਉਂ ਨਾ ਮੰਗੀਏ ਉੱਥੋਂ ਹੀ ਮੰਗਣਾ ਸਭ ਕੁਛ ਉਹ ਵੀ ਮੰਗ ਲਓ ਜੋ ਉਹ ਨਹੀਂ ਦਿੰਦਾ ਇਹ ਵੀ ਭਗਤ ਕਹਿੰਦੇ ਕਿ ਸਭ ਕੁਛ ਮੰਗੋ ਉਹ ਪਾਰ ਜਾਤ ਹੈ ਸਾਰੀਆਂ ਮਨਸਾਂ ਪੂਰਨ ਕਰਨ ਵਾਲਾ ਹੈ ਦਾਤਾਂ ਦੇਣ ਵਾਲਾ ਗੁਰਦਾਤਾ ਤੇ ਸਭ ਤੋਂ ਵੱਡੀ ਬੇਸ਼ਕੀਮਤੀ ਦਾਤ ਉਹ ਨਾਮ ਦੀ ਦਿੰਦਾ ਗੁਰਦਾਤਾ ਹਰ ਨਾਮ ਦੇ ਉਧਰੈ
ਸਭ ਸੰਸਾਰ ਦੁਨਿਆਵੀਆਂ ਚੀਜ਼ਾਂ ਤੋਂ ਕੋਈ ਨਹੀਂ ਉਧਰ ਸਕਦਾ ਇਸ ਭਵ ਸਾਗਰ ਤੋਂ, ਇੱਕ ਨਾਮ ਪਾਰ ਕਰਾ ਸਕਦਾ। ਗੁਰੂ ਸਾਹਿਬ ਕਹਿੰਦੇ ਗੁਰੂ ਵੀ ਸਮਰੱਥ ਹੈ, ਤੇ ਗੁਰੂ ਕੱਲਾ ਸਮਰੱਥ ਨਹੀਂ, ਗੁਰੂ ਨਿਰੰਕਾਰ ਰੂਪ ਹੈ। ਤਤ ਨਿਰੰਜਨ ਜੋਤ ਸਵਾਈ ਸੋਹੰਗ ਭੇਦ ਨਾ ਕੋਈ ਜੀਉ, ਕੋਈ ਫਰਕ ਨਹੀਂ ਹੈ ਗੁਰੂ ਤੇ ਨਿਰੰਕਾਰ ਦੇ ਵਿੱਚ ਵੀ। ਗੁਰੂ ਸਭ ਤੋਂ ਉੱਚਾ, ਗੁਰੂ ਅਗਮ ਹੈ, ਗੁਰੂ ਅਪਾਰ ਹੈ। ਅਗਮ ਕਹਿੰਦੇ ਜਿਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਛੇਤੀ, ਕੋਈ ਕਹੇ ਕਿ ਮੈਂ ਉਹਨੂੰ ਆਪਣੀ ਮੁੱਠੀ 'ਚ ਵਸ ਕਰ ਲਾਂ, ਅਗਮ ਗਮਿਆ ਨਹੀਂ ਜਾ ਸਕਦਾ। ਪਰ ਇੱਕ ਚੀਜ਼ ਕਰੋ, ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨਹਾਰ। ਇਹ ਨਹੀਂ ਕਿ ਹੁਣ ਗੁਰੂ ਦੀ ਮਹਿਮਾ ਅਗਮ ਹੈ ਅਤੇ ਉਹਨੂੰ ਕਥਿਆ ਵੀ ਨਹੀਂ ਜਾ ਸਕਦਾ। ਗੁਰੂ ਅਰਜਨ ਸਾਹਿਬ ਅੱਗੇ ਬੇਨਤੀ ਕਰਨਗੇ, ਬੇਨਤੀ ਦੇ ਸ਼ਬਦ ਦੇ ਵਿੱਚ ਇਹ ਕਹਿਣਗੇ, ਸਮਝਾਉਣਗੇ ਕਿ ਜੇ ਗੁਰੂ ਅਗਮ ਹੈ, ਜੇ ਆਪਾਂ ਉਹਨੂੰ ਖਤਨ ਹੀ ਨਹੀਂ ਕਰ ਸਕਦੇ, ਫਿਰ ਕੀ ਕਰੀਏ ਜੀ। ਜਿੱਤੜੇ ਫਲ ਮਨ ਬਾਛੀ ਹੈ, ਤਿੱਤੜੇ ਸਤਿਗੁਰ ਪਾਸ, ਪੂਰਬ ਲਿਖੇ ਪਾਵਣੇ ਸਾਚ ਨਾਮ ਦੇ ਰਾਸ। ਸਤਿਗੁਰ ਸ਼ਰਣੀ ਆਇਆ, ਬਾਹੁੜ ਨਹੀਂ ਬਿਨਾਸ, ਹਰ ਨਾਨਕ ਕਦੇ ਨਾ ਵਿਸਰੋ, ਇਹ ਜੀਉ ਪਿੰਡ ਤੇਰਾ ਸਾਸ। ਗੁਰੂ ਸਾਹਿਬ ਕਹਿੰਦੇ ਕਿ ਜਿੰਨੇ ਫਲ ਨੇ, ਜਿੰਨੇ ਸਾਡੀ ਮਨ ਦੀਆਂ ਇੱਛਾਵਾਂ ਨੇ, ਉਹ ਸਭ ਮਨ ਬਾਛੀਆਂ, ਬਾਛੀਆਂ ਮਨ ਦੀਆਂ ਇੱਛਾਵਾਂ, ਕਹਿੰਦੇ ਉਹ ਸਭ ਤਿੱਤੜੇ ਸਤਿਗੁਰ ਪਾਸ, ਉਹ ਸਾਰਾ ਕੁਝ ਸਤਿਗੁਰ ਦੇ ਕੋਲ ਹੈ, ਜੇ ਮੰਗਾਂਗੇ ਗੁਰੂ ਦੇਣਗੇ, ਤਰੁੱਠਣਗੇ। ਪੂਰਬ ਲਿਖੇ ਪਾਵਣੇ ਸਾਚ ਨਾਮ ਦੇ ਰਾਸ, ਪਰ ਨਾਮ ਦੀ ਜਿਹੜੀ ਰਾਸ ਹੈ ਨਾ, ਜੇ ਪੂਰਬ ਚੰਗੇ ਕਰਮ ਕੀਤੇ ਹੋਣ ਨਾ, ਗੁਰੂ ਅਰਜਨ ਸਾਹਿਬ ਕਹਿੰਦੇ ਬੜੀ ਛੇਤੀ ਮਿਲ ਜਾਂਦੀ ਹੈ ਫਿਰ ਉਹ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਹੁਣ ਜਦ ਆਪਾਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਦੇ ਹਾਂ, ਸਾਡਾ ਪੂਰਬਲਾ ਕਰਮ ਅੰਕੁਰ ਪ੍ਰਗਟ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਸੁੱਤੇ ਸਿੱਧ ਨਾਮ ਮਿਲ ਜਾਂਦਾ, ਉਹ ਜਾਗਤ ਅਵਸਥਾ 'ਚ ਨਹੀਂ, ਸੁੱਤੇ ਸਿੱਧ ਨਾਮ ਮਿਲ ਜਾਂਦਾ। ਫਿਰ ਇਹੀ ਨਾਮ ਸਤਿਗੁਰ ਸ਼ਰਣੀ ਆਇਆ, ਬਹੁੜ ਨਹੀਂ ਬਿਨਾਸ, ਕਹਿੰਦੇ ਫਿਰ ਜਿਹੜਾ ਇਸ ਸਤਿਗੁਰ ਦੀ ਸ਼ਰਣੀ 'ਚ ਆ ਕੇ ਇਸ ਨਾਮ ਨੂੰ ਪ੍ਰਾਪਤ ਕਰ ਲੈਂਦਾ, ਨਾ ਉਹ ਤਨ ਕਰਕੇ ਮਰਦਾ ਅਤੇ ਨਾ ਉਹ ਮਨ ਕਰਕੇ ਮਰਦਾ, ਨਾ ਉਸ ਨਾਮ ਨੂੰ ਕੋਈ ਵਿਨਾਸ਼ ਕਰ ਸਕਦਾ ਅਤੇ ਨਾ ਕੋਈ ਉਸ ਬੰਦੇ ਨੂੰ ਵਿਨਾਸ਼ ਕਰ ਸਕਦਾ। ਹਰ ਨਾਨਕ ਕਦੇ ਨਾ ਵਿਸਰਾਉ, ਪਹਿਲਾਂ ਪੜ੍ਹਿਆ ਸੀ ਕਿ ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨਹਾਰ, ਕਿਵੇਂ ਕਥੀਏ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਕੋਈ ਨਹੀਂ, ਜੇ ਨਹੀਂ ਕਥ ਸਕਦੇ ਤਾਂ ਵੀ ਉਹਦੇ ਨਾਮ ਨੂੰ ਕਦੀ ਨਾ ਵਿਸਰੋ, ਉਹਨੂੰ ਸਦਾ ਹੀ ਚੇਤੇ ਕਰਦੇ ਰਹੋ। ਕਿਉਂ? ਕਿਉਂਕਿ ਘੱਟੋ ਘੱਟ ਸਾਨੂੰ ਇਹ ਅਹਿਸਾਸ ਹੋਏ, ਜਿੰਨੇ ਜੀਓ ਦਿੱਤਾ, ਜਿੰਨੇ ਸਰੀਰ ਦਿੱਤਾ, ਜਿੰਨੇ ਜਿੰਦ ਦਿੱਤੀ, ਜਾਨ ਦਿੱਤੀ, ਆਤਮਾ ਆਪਣੀ ਜੋਤ ਦਿੱਤੀ, ਉਹ ਘੱਟ ਘੱਟ ਦੇ ਵਿੱਚ ਵਸ ਰਿਹਾ ਅਤੇ ਉਹਦੀ ਪ੍ਰਾਪਤੀ ਦਾ ਸਾਧਨ ਇੱਕੋ ਇੱਕ ਹੈ, ਉਹਨੂੰ ਚੇਤੇ ਕਰ ਕਰਕੇ ਉਹਦੇ ਤੱਕ ਜਿੰਨੇ ਕੁ ਸਾਸ ਹੈ। ਗੁਰੂ ਸਾਹਿਬ ਕਹਿੰਦੇ ਜੀਓ ਪਿੰਡ ਤੇਰਾ ਸਾਸ, ਜਿਹੜੇ ਤੂੰ ਸਵਾਸ ਵੀ ਦਿੱਤੇ ਨੇ ਉਹ ਵੀ ਤੇਰੇ ਨਾਮ ਲਿਖੇ ਲਾਉਣੇ ਜੀ ਜੀ। ਸ੍ਰੀ ਰਾਗ ਮਹਿਲਾ ਪੰਜਵਾਂ, ਸੰਤ ਜਨ ਸੁਣ ਭਾਈ ਹੋ, ਛੂਟਨ ਸਾਚੈ ਨਾਈ, ਗੁਰ ਕੇ ਚਰਨ ਸਰੇਵਣੇ, ਤੀਰਥ ਹਰ ਕਾ ਨਾਉ, ਆਗੈ ਦਰਗਹਿ ਮੰਨੀ ਹੈ, ਮਿਲੈ ਨਿਥਾਵੇ ਥਾਉ। ਸ੍ਰੀ ਰਾਗ ਦੇ ਚਾਰ ਪਦਿਆਂ ਦੇ ਸ਼ਬਦ ਦੇ ਵਿੱਚ, ਚੌ ਪਦਿਆਂ ਦੇ ਸ਼ਬਦ 'ਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਇਹ ਆਖਰੀ ਸ਼ਬਦ ਹੈ ਤੀਵਾਂ। ਕੁੱਲ ਗਿਣਤੀ 100, ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਸਾਹਿਬ। ਆਖਰੀ ਸ਼ਬਦ ਚੌਪਦਿਆਂ ਦਾ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਹ ਗੁਰੂ ਕੇ ਪਿਆਰਿਓ, ਨਾਮ ਜਪ ਜਪ ਕੇ ਤੁਸੀਂ ਸੰਤ ਅਵਸਥਾ ਨੂੰ ਪ੍ਰਾਪਤ ਕਰ ਚੁੱਕੇ ਹੋ, ਹੁਣ ਤੁਸੀਂ ਗੁਰੂ ਦੇ ਨਾਏ, ਗੁਰੂ ਦੀ ਬਖਸ਼ਿਸ਼ ਵਾਲੇ ਨਾਮ ਤੋਂ ਹੀ ਉਸ ਪਰਮ ਅਵਸਥਾ ਦੀ ਪ੍ਰਾਪਤੀ ਕਰ ਸਕਦੇ ਹੋ, ਮਾਇਆ ਦੇ ਜਾਲ ਤੋਂ ਛੁੱਟ ਸਕਦੇ ਹਾਂ ਅਸੀਂ। ਗੁਰ ਕੇ ਚਰਨ ਸਰੇਵਣੇ, ਇਹ ਬੜਾ ਪਿਆਰਾ ਲਫ਼ਜ਼ ਗੁਰੂ ਅਰਜਨ ਸਾਹਿਬ ਜੀ ਨੇ ਘੜਿਆ। ਸਰੇਵਣੇ ਭਾਵ ਕਿ ਸਿਮਰਨਾ, ਘੁੱਟ ਕੇ ਫੜ ਕੇ ਰੱਖਣੇ, ਉਹਨਾਂ ਨੂੰ ਇਸ ਤਰ੍ਹਾਂ ਹਿਰਦੇ 'ਚ ਵਸਾ ਲਓ ਕਿ ਜਿਸ ਤਰ੍ਹਾਂ ਕੋਈ ਤੀਰਥ 'ਤੇ ਜਾ ਕੇ ਆਪਣੇ ਆਪ ਨੂੰ ਤੀਰਥ ਦੇ ਵਿੱਚ ਪਾ ਦਿੰਦਾ ਨਾ, ਕਿ ਤੀਰਥ ਨੂੰ ਸਮਰਪਿਤ ਹੋ ਜਾਂਦਾ, ਉਹ ਪਾਣੀ ਦੇ ਵਿੱਚ ਪੂਰੀ ਚੁੱਭੀ ਲਾ ਦਿੰਦਾ, ਕਹਿੰਦੇ ਇਸੀ ਤਰ੍ਹਾਂ ਗੁਰੂ ਦੇ ਚਰਨ ਤੁਹਾਡੇ ਅੰਦਰ ਅਤੇ ਤੁਸੀਂ ਗੁਰੂ ਦੇ ਚਰਨਾਂ ਦੇ ਵਿੱਚ ਇੱਕ ਮਿਕ ਹੋ ਜਾਓ, ਤੀਰਥ ਹਰ ਕਾ ਨਾਉ, ਉਹ ਅੰਦਰੋਂ ਸਾਰੀ ਮੈਲ ਧੋ ਦੇਗਾ ਗੁਰੂ ਕੇ ਚਰਨ ਰੂਪੀ ਤੀਰਥ ਵਾਲਾ ਨਾਉ। ਫਿਰ ਅੱਗੇ ਦਰਗਹਿ ਮੰਨੀਆਂ ਹੈ, ਮਿਲੈ ਨਿਥਾਵੇਂ ਥਾਉ,
ਇੱਥੇ ਵੀ ਥਾਂ ਮਿਲੇਗੀ ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤ ਹੋ ਚੌਕੁੰਠ ਮਾਨੈ। ਗੁਰੂ ਸਾਹਿਬ ਕਹਿੰਦੇ ਇੱਥੇ ਵੀ ਥਾਂ ਮਿਲੇਗੀ ਤੇ ਦਰਗੇ ਦੇ ਵਿੱਚ ਵੀ ਮੰਨਿਆ ਜਾਏਗਾ ਜੀ। ਭਾਈ ਰੇ ਸਾਚੀ ਸਤਿਗੁਰ ਸੇਵ, ਸਤਿਗੁਰ ਤੁਠੈ ਪਾਈਐ ਪੂਰਨ ਅਲਖ ਅਪੇਵ ਰਹਾਉ। ਭਾਈ ਰੇ ਸਾਰਿਆਂ ਨੂੰ ਪਾਤਸ਼ਾਹ ਜੀ ਬੜੇ ਪਿਆਰ ਨਾਲ ਕਹਿੰਦੇ ਆ ਸਤਿਗੁਰ ਦੀ ਸੱਚੀ ਸੇਵ ਕਮਾਓ। ਇਹਦੇ ਨਾਲ ਕੀ ਹੋਏਗਾ, ਇਸੀ ਸੇਵ ਦੇ ਜ਼ਰੀਏ ਸਤਿਗੁਰ ਤਰੁੱਠੇਗਾ, ਸਤਿਗੁਰ ਤਰੁੱਠ ਕੇ ਬਖਸ਼ਿਸ਼ ਕਰੇਗਾ, ਭਾਗ ਵੱਡੇ ਬਣਾਏਗਾ, ਪੁੱਠੇ ਮਾੜੇ ਕਰਮ ਸਿੱਧੇ ਕਰੇਗਾ ਗੁਰੂ। ਅਤੇ ਫਿਰ ਜਦ ਇਹ ਸਭ ਕੁਛ ਹੋ ਜਾਏਗਾ ਫਿਰ ਪਾਈਐ ਪੂਰਨ, ਉਸ ਪੂਰਨ ਪ੍ਰਭੂ ਨੂੰ ਪਾਇਆ ਜਾਏਗਾ ਜਿਹੜਾ ਅਲੱਖ ਹੈ, ਲਖਿਆ ਨਹੀਂ ਜਾ ਸਕਦਾ, ਜਿਹੜਾ ਅਭੇਵ ਹੈ, ਹੈ ਵੀ ਅਤੇ ਨਹੀਂ ਵੀ, ਸਾਰਿਆਂ ਦੇ ਵਿੱਚ ਜ਼ਰੇ ਜ਼ਰੇ ਵਿੱਚ ਸਮਾ ਰਿਹਾ ਹੈ ਜੀ, ਉਹਦੀ ਪ੍ਰਾਪਤੀ ਹੋਏਗੀ ਰਹਾ। ਸਤਿਗੁਰ ਵਿਟੋਂ ਵਾਰਿਆ ਜਿਨ ਦਿੱਤਾ ਸੱਚ ਨਾਉ, ਅਨ ਦਿਨ ਸੱਚ ਸਲਾਹਣਾ ਸੱਚੇ ਕੇ ਗੁਣ ਗਾਉ, ਸੱਚ ਖਾਣਾ ਸੱਚ ਪਹਿਨਣਾ ਸੱਚੇ ਸੱਚਾ ਨਾਉ। ਉਸ ਸੱਚੇ ਪਿਤਾ ਤੋਂ ਬਲਹਾਰ ਜਾਓ, ਵਿਟੋਂ ਕਹਿੰਦੇ ਆ ਉਸ ਤੋਂ, ਸਤਿਗੁਰ ਵਿਟੋਂ ਹੋ, ਉਸ ਪ੍ਰਭੂ ਤੋਂ ਵਾਰਨੇ ਜਾਈਏ, ਬਲਹਾਰਨੇ ਜਾਈਏ, ਜਿਹਨੇ ਇਹ ਸੱਚਾ ਨਾਂ ਸਿਰ ਦੇ ਉੱਤੇ ਹੱਥ ਰੱਖ ਕੇ ਦੇ ਦਿੱਤਾ, ਕਰਮ ਚੰਗੇ ਕਰ ਦਿੱਤੇ ਹੈ। ਹੁਣ ਰਾਤ ਦਿਨ ਅਨ ਦਿਨ ਸੱਚ ਸਲਾਹਣਾ, ਇਹ ਨਾਮ ਦੀ ਪ੍ਰਾਪਤੀ ਦੇ ਮਾਰਗ ਦਾ ਸੱਚ ਹੈ, ਜਿਹਨੂੰ ਨਾਮ ਦੀ ਰੰਚਕ ਮਾਤਰ ਵੀ ਇਹ ਰਸ ਰੂਪੀ ਬਿਰਤੀ ਹਿਰਦੇ 'ਚ ਪ੍ਰਗਟ ਹੋ ਜਾਂਦੀ ਹੈ ਨਾ, ਉਹ ਫਿਰ ਅਨ ਦਿਨ 'ਤੇ ਆਉਂਦਾ ਹੈ, ਉਹ ਅਨ ਦਿਨ ਚੇਤੇ ਕਰਦਾ। ਜਿੰਨਾ ਕੁਛ ਆਸ ਪਾਸ ਦਾ ਪਸਾਰਾ ਹੈ, ਇਹ ਪਸਰੀ ਜਾ ਰਿਹਾ, ਇਹ ਚੱਲੀ ਜਾ ਰਿਹਾ, ਕਾਰਜ ਹੋਈ ਜਾ ਰਹੇ ਨੇ, ਪਰ ਉਹ ਜਿਹੜਾ ਨਾਮ ਦੇ ਵਿੱਚ ਅੰਦਰੋਂ ਤ੍ਰਿਪਤ ਹੁੰਦਾ ਨਾ, ਉਹਦਾ ਅੰਦਰ ਦਾ ਨਾਮ ਵੀ ਚੱਲਿਆ ਜਾਂਦਾ, ਅਨ ਦਿਨ ਚੱਲਦਾ ਹੀ ਰਹਿੰਦਾ, ਰੋਮ ਰੋਮ ਚੱਲਦਾ ਰਹਿੰਦਾ। ਗੁਰੂ ਸਾਹਿਬ ਕਹਿੰਦੇ ਸੱਚ ਸਲਾਹਣਾ ਸੱਚੇ ਕੇ ਗੁਣ ਗਾਉ। ਹੁਣ ਦੁਨਿਆਵੀ ਗੱਲਾਂ ਕਰਦੇ ਕਰਦੇ ਵੀ ਬਾਣੀ ਦੀਆਂ ਤੁਕਾਂ ਚੇਤੇ ਆਉਂਦੀਆਂ ਨੇ। ਗੁਰੂ ਸਾਹਿਬ ਕਹਿੰਦੇ ਇਹ ਹੈ ਸੱਚੇ ਕੇ ਗੁਣ ਗਾਉ, ਹਰ ਵੇਲੇ ਸੱਚੇ ਦੇ ਹੀ ਗੁਣਗਾਣ ਹੁੰਦੇ ਨੇ। ਸੱਚ ਖਾਣਾ, ਖਾਣ ਵੇਲੇ ਵੀ ਪ੍ਰਭੂ ਦਾ ਸ਼ੁਕਰਾਨਾ, ਸੱਚ ਪਹਿਨਣਾ, ਉਹਦੇ ਵਿੱਚ ਵੀ ਕੱਪੜ ਰੂਪ ਸੁਹਾਵਣਾ, ਜਿਹੜਾ ਇਹ ਕੱਪੜ ਭਾਵੇਂ ਇਹਨੂੰ ਇਸ ਸਰੀਰ ਨੂੰ ਛੱਡ ਕੇ ਚਲਾ ਜਾਣਾ ਸਭ ਕੁਝ, ਪਰ ਇਹਦਾ ਵੀ ਸ਼ੁਕਰਾਨਾ ਗੁਰੂ ਕਾ ਸਿੱਖ ਕਰਦਾ। ਸੱਚੇ ਸੱਚਾ ਨਾਉ, ਹਰ ਚੀਜ਼ ਸੱਚੀ ਪਵਿੱਤਰ ਹੋ ਜਾਂਦੀ ਹੈ ਉਸ ਗੁਰਮੁਖ ਪਿਆਰੇ ਦੀ ਕੀਤੀ ਹੋਈ, ਕਿਉਂਕਿ ਉਹਦੇ ਵਿੱਚ ਨਾਮ ਦਾ ਪ੍ਰਕਾਸ਼ ਹੁੰਦਾ ਹੈ ਜੀ। ਸਾਸ ਗਿਰਾਸ ਨਾ ਵਿਸਰੈ ਸਫਲ ਮੂਰਤ ਗੁਰ ਆਪ, ਗੁਰ ਜੇਵਡ ਅਵਰ ਨਾ ਦਿਸਈ ਆਠ ਪਹਿਰ ਤਿਸ ਜਾਪ, ਨਦਰ ਕਰੇ ਤਾਂ ਪਾਈਐ ਸੱਚ ਨਾਮ ਗੁਣ ਤਾਸ। ਸਾਸ ਗਿਰਾਸ, ਗਿਰਾਸ ਕਹਿੰਦੇ ਜਿਸ ਤਰ੍ਹਾਂ ਆਪਾਂ ਬੁਰਕੀ ਅੰਦਰ ਪਾਉਂਦੇ ਹਾਂ ਗਿਰਾ ਦਿੰਦਾ, ਇਸ ਤਰ੍ਹਾਂ ਉਹ ਸਵਾਸਾਂ ਦਾ ਗਿਰਾਸ ਦੇ ਰਿਹਾ ਸਾਨੂੰ, ਸਵਾਸਾਂ ਦੀ ਪੂੰਜੀ ਦਿੱਤੀ ਹੈ, ਆਪਾਂ ਸਵਾਸ ਗਿਰਾਸ ਉਹਦਾ ਸਿਮਰਨ ਕਰੀਏ। ਹਰ ਸਵਾਸ, ਜਿਹੜਾ ਸਵਾਸ ਪ੍ਰਭੂ ਦੀ ਚੇਤੇ ਦੇ ਵਿੱਚ ਆਇਆ, ਉਹ ਪ੍ਰਭੂ ਦੇ ਚੇਤੇ 'ਚ ਬਾਹਰ ਨਿਕਲੇ, ਕਿਉਂਕਿ ਹਮ ਆਦਮੀ ਹਾਂ, ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਇੱਕ ਦਮੀ ਭਾਵ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਸਾ ਸਾ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਗੁਰੂ ਸਾਹਿਬ ਕਹਿੰਦੇ ਉਹਨੂੰ ਹਰ ਵੇਲੇ ਚੇਤੇ ਕਰੋ, ਇੱਕ ਇੱਕ ਸਵਾਸ ਵੀ ਨਾ ਉਹ ਵਿਸਰੈ। ਸਫਲ ਮੂਰਤ ਗੁਰ ਆਪ, ਉਹ ਆਪ ਹੀ ਹਿਰਦੇ ਦੇ ਵਿੱਚ ਵਸੇਗਾ, ਇਹ ਜੀਵਨ ਸਫਲ ਹੋ ਜਾਏਗਾ, ਸਫਲ ਪ੍ਰਾਪਤੀ ਹੋ ਜਾਏਗੀ ਨਾਮ ਦੀ। ਗੁਰਜੀਵਡ ਅਵਰ ਨਾ ਦੀ ਸਹੀ ਆਠ ਪਹਿਰ ਤੇ ਸਜਾਪ, ਉਹਦੇ ਵਰਗਾ ਇੱਥੇ ਕੋਈ ਵੀ ਨਹੀਂ ਹੈ, ਜੇ ਨਹੀਂ ਹੈ ਤੇ ਫਿਰ ਆਠ ਪਹਿਰ ਹਰ ਘੜੀ ਉਹਦਾ ਜਾਪ ਕਰੀਏ ਜੀ। ਗੁਰ ਪਰਮੇਸ਼ਰ ਏਕ ਹੈ ਸਭ ਮਹਿ ਰਹਾ ਸਮਾਏ, ਜਿਨ ਕਉ ਪੂਰਬ ਲਿਖਿਆ ਸੇਹੀ ਨਾਮ ਧਿਆਏ, ਨਾਨਕ ਗੁਰ ਸ਼ਰਣਾਗਤੀ ਮਰੈ ਨਾ ਆਵੈ ਜਾਏ। ਗੁਰ ਪਰਮੇਸ਼ਰ ਤੇ ਇੱਕ ਹੈ, ਪਰ ਉਹ ਪਤਾ ਕਿਵੇਂ ਲੱਗੇਗਾ ਕਿ ਉਹ ਸਾਰਿਆਂ ਦੇ ਵਿੱਚ ਸਮਾਇਆ ਗਿਆ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਪਤਾ ਤਾਂ ਲੱਗੇਗਾ ਜੇ ਨਦਰ ਕਰੇ ਤਾਂ ਪਾਈਐ, ਸੱਚ ਨਾਮ ਗੁਣਤਾਸ, ਜਿਹਤੇ ਨਦਰ ਹੋਏਗੀ, ਜਿਹਨੂੰ ਨਾਮ ਦੀ ਚੇਟਕ ਲੱਗੇਗੀ
ਉਹਨੂੰ ਹੀ ਪਤਾ ਲੱਗੇਗਾ ਭਾਈ ਕਿ ਸਭ ਦੇ ਵਿੱਚ ਰਮਿਆ ਹੋਇਆ, ਨਹੀਂ ਤੇ ਕਿਸੇ ਹੋਰ ਵਿਰਲੇ ਨੂੰ ਨਹੀਂ, ਹੋਰ ਬੰਦਿਆਂ ਨੂੰ ਨਹੀਂ ਪਤਾ ਲੱਗੇਗਾ। ਸਿਰਫ ਉਹਨੂੰ ਜਿਹਦੇ ਤੇ ਨਜ਼ਰ ਹੈ, ਜਿਸ ਤੇ ਸਤਿਗੁਰੂ ਦੀ ਨਜ਼ਰ ਪੈ ਗਈ, ਨਜ਼ਰ ਪੈ ਗਈ, ਫਿਰ ਉਹਦੀ ਨਜ਼ਰ ਦੇ ਵਿੱਚ ਅੰਮ੍ਰਿਤ ਹੈ। ਉਹਨੂੰ ਹਰ ਥਾਈਂ ਉਹਨੂੰ ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾ ਹੈ। ਉੱਥੇ ਭਲਾ ਚੰਗਾ ਮੰਦਾ ਕੋਈ ਨਹੀਂ ਹੈ, ਉੱਥੇ ਸਭ ਹੀ ਹਰੀ ਦਾ ਰੂਪ ਹੁੰਦੇ ਨੇ। ਜਿਨ ਕੋ ਪੂਰਵ ਲਿਖਿਆ ਸਹੀ ਨਾਮ ਧਿਆਏ, ਭਾਵ ਕਿ ਜਿਹੜੇ ਜਿਹੜੇ ਕਰਮ ਆਪਾਂ ਕਰਦੇ ਆ ਰਹੇ ਹਾਂ, ਆਉਣ ਵਾਲੇ ਜਿਹੜੇ ਸਾਡੇ ਕਰਮ ਨੇ ਇਹ ਵੀ ਪੂਰਬ ਹੋਣ ਵਾਲੇ ਨੇ ਅਗਲੇ ਪਲ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਜਿਹੜੇ ਕਰਮ ਹੁਣ ਪੂਰਬ ਹੋਣ ਵਾਲੇ ਨੇ ਉਹਨਾਂ ਕਰਮਾਂ ਨੂੰ ਆਪਾਂ ਸਿੰਚ ਲਈਏ, ਚੰਗੇ ਬਣਾ ਲਈਏ। ਇਹਨਾਂ ਹੀ ਚੰਗੇ ਕੀਤੇ ਹੋਏ ਕਰਮਾਂ ਤੋਂ ਸਾਨੂੰ ਨਾਮ ਦੀ ਪ੍ਰਾਪਤੀ ਹੋਏਗੀ। ਨਾਨਕ ਗੁਰ ਸ਼ਰਨਾਗਤੀ, ਗੁਰੂ ਦੀ ਸ਼ਰਨ ਦੇ ਵਿੱਚ ਬਹੁਤ ਸੁੱਖ ਹੈ। ਗੁਰੂ ਦੀ ਸ਼ਰਨ ਪਿਆ, ਗੁਰੂ ਸਾਹਿਬ ਕਹਿੰਦੇ ਮਰੈ ਨਾ ਆਵੈ ਜਾਏ। ਫਿਰ ਇਸ ਮਨ ਨੂੰ ਮੌਤ ਦਾ ਜਮਾ ਦਾ ਕੋਈ ਵੀ ਡਰ ਨਹੀਂ ਰਹਿੰਦਾ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਰਾਗ ਮਹਿਲਾ ਪਹਿਲਾ, ਕਰ ਪਹਿਲਾ ਅਸ਼ਟਪਦੀਆਂ, ਆਖ ਆਖ ਮਨ ਵਾਵਣਾ, ਜਿਉ ਜਿਉ ਜਾਪੈ ਵਾਏ। ਜਿਸਨੋ ਵਾਏ ਸੁਣਾਈਐ, ਸੋ ਕੇਵਡ ਕਿਤ ਥਾਈ। ਆਖਣ ਵਾਲੇ ਜਿੱਤੜੇ, ਸਭ ਆਖ ਰਹੇ ਲਿਵ ਲਾਏ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਉਹ ਸੱਚਾ ਪ੍ਰਭੂ ਇੱਕ ਹੈ, ਸਭ ਦੇ ਵਿੱਚ ਰਮਿਆ ਹੋਇਆ, ਉਹ ਆਪ ਸੱਚਾ ਹੈ। ਉਹਦੀ ਪ੍ਰਾਪਤੀ ਪ੍ਰਸਾਦ ਨਾਲ, ਸੱਚੇ ਪਿਤਾ ਦੀ, ਸੱਚੇ ਪ੍ਰਭੂ ਦੀ ਕਿਰਪਾ ਨਾਲ ਹੋਣੀ ਹੈ। ਸ੍ਰੀ ਰਾਗ ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ, ਘਰ ਪਹਿਲੇ ਦੇ ਵਿੱਚ ਗਾਉਣ ਦੀ ਅਤੇ ਤਾਲ ਦੀ ਹਿਦਾਇਤ ਹੈ। ਇਹ ਅਸ਼ਟਪਦੀਆਂ ਦੇ ਸ਼ਬਦ ਸ਼ੁਰੂ ਹੋ ਗਏ। ਪਹਿਲੇ ਚੌਪਦੀਆਂ ਦੇ ਸ਼ਬਦ ਸੀ, ਗਿਣਤੀ ਚਾਰ ਸੀ ਪਿੱਛੇ, ਇਹ ਹੁਣ ਗਿਣਤੀ ਅੱਠ ਦੀ ਆਏਗੀ। ਭਾਵੇਂ ਕਿ ਇਹ ਪਹਿਲਾ ਸ਼ਬਦ ਸੱਤ ਪਦੀਆਂ ਦਾ, ਪਰ ਅਗੇਰੇ ਸਾਰੇ ਸ਼ਬਦ ਅਸ਼ਟਪਦੀਆਂ ਦੇ ਨੇ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਜਿਸ ਵੇਲੇ ਗੁਰੂ ਸਾਹਿਬ ਦੱਖਣ ਵੱਲ ਪੂਰਬ ਵੱਲ ਉਦਾਸੀਆਂ 'ਚ ਸਨ, ਕਾਜ਼ੀ ਮੁੱਲੇ ਬ੍ਰਾਹਮਣ ਪੰਡਿਤ ਸਿੱਧਾਂ ਜੋਗੀਆਂ ਜਤੀਆਂ ਸਿੱਧਾਂ ਨੇ ਇਹ ਪ੍ਰਸ਼ਨ ਪੁੱਛੇ ਕਿ ਉਹਨੂੰ ਪ੍ਰਭੂ ਨੂੰ ਪਾਉਣ ਦਾ ਕੀ ਕੁਛ ਜ਼ਰੀਆ ਹੈ, ਕਹਿੰਦੇ ਕਿਵੇਂ ਪਾਈਏ। ਅਤੇ ਗੁਰੂ ਸਾਹਿਬ ਕਹਿੰਦੇ ਤੁਹਾਡੇ ਲਈ ਸੁੱਖ ਹੈ, ਤੁਸੀਂ ਤਾਂ ਘਰ ਨੂੰ ਤਿਆਗ ਕੇ ਬੈਠੇ ਹੋਇਓ। ਉਹ ਚੁੱਪ ਹੋ ਗਏ ਜੋਗੀ ਜਤੀ ਜੰਗਮ ਸਾਰੇ। ਗੁਰੂ ਸਾਹਿਬ ਮੁਸਕਰਾ ਗਏ, ਕਹਿੰਦੇ ਹਾਂ ਸੌਖਾ ਨਹੀਂ ਹੈ, ਸਗੋਂ ਔਖਾ ਹੈ। ਕਿਉਂਕਿ ਜਿੱਥੇ ਤੁਸੀਂ, ਜਿਹਨੂੰ ਤੁਸੀਂ ਭੱਜ ਕੇ ਆਏ ਹੋ, ਤੁਸੀਂ ਇਹ ਜੋਗ ਮਤ ਦੇ ਵਿੱਚ ਗ੍ਰਸਤੀਆਂ ਨੂੰ ਮਾੜਾ ਕਹਿੰਦੇ ਹੋ, ਮੁੜ ਕੇ ਫਿਰ ਜਦ ਭੁੱਖ ਲੱਗਦੀ ਹੈ ਉਹਨਾਂ ਤੋਂ ਹੀ ਮੰਗਣ ਜਾਂਦੇ ਹੋ, ਮਨ ਤੁਹਾਡਾ ਫਿਰ ਉਹਨਾਂ ਵੱਲ ਭੱਜਦਾ। ਗੁਰੂ ਸਾਹਿਬ ਕਹਿੰਦੇ ਇਹ ਸੱਚ ਹੈ। ਉਹ ਕਹਿੰਦੇ ਹਾਂਜੀ ਮਨ ਭੱਜਦਾ, ਕਰੀਏ ਕੀ। ਗੁਰੂ ਸਾਹਿਬ ਨੂੰ ਇਹ ਕੁੱਲ ਕਾਇਨਾਤ ਨੂੰ, ਕੁੱਲ ਧਰਤੀ ਦੇ ਜੀਆਂ ਨੂੰ ਇਸ ਸ਼ਬਦ ਦੇ ਵਿੱਚ ਉਪਦੇਸ਼ ਦਿੱਤਾ ਕਿ ਇਹ ਭੱਜਦਾ ਮਨ ਕਿਵੇਂ ਕਾਬੂ ਕਰੀਏ, ਇਹ ਮਨ ਨਹੀਂ ਟਿਕਦਾ, ਇਸ ਮਨ ਨੂੰ ਕਿਵੇਂ ਰੋਕ ਲਈਏ। ਗੁਰੂ ਸਾਹਿਬ ਕਹਿੰਦੇ ਵਿਕਾਰੀ ਬਿਰਤੀਆਂ ਤ੍ਰਿਸ਼ਨਾਵਾਂ ਇਸ ਮਨ ਨੂੰ ਖਪਾਉਂਦੀਆਂ ਨੇ, ਹੁਣ ਇੱਕ ਕੰਮ ਕਰੀਏ। ਇਹ ਮਨ ਰੋਕਿਆਂ ਕਦੀ ਨਹੀਂ ਰੁਕਦਾ, ਕਾਬੂ ਕਦੀ ਨਹੀਂ ਹੁੰਦਾ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਇਸ ਮਨ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਦੀ ਇੱਕ ਦਾਤ ਦਿੰਦੇ। ਇਹ ਬੜੀ ਵੱਡੀ ਦਾਤ ਹੈ, ਇਹ ਕਿੱਥੇ ਵੀ ਨਹੀਂ ਮਿਲੇਗੀ ਦਾਤ, ਜਿਹੜੀ ਇਸ ਸ਼ਬਦ ਦੇ ਵਿੱਚ ਦਾਤ ਮਿਲੀ ਸਤਿਗੁਰ ਨੇ, ਕਿ ਹਾਊ ਟੂ ਚੈਨਲਾਈਜ਼ ਦ ਐਨਰਜੀਜ਼ ਆਫ ਦ ਮਾਇੰਡ। ਕਿ ਇਹ ਮਨ ਜਦ ਥੱਲੇ ਭੱਜਦਾ ਹੈ ਅਤੇ ਕਾਮ ਹੈ, ਇਹ ਮਨ ਜਦ ਚੈਨਲਾਈਜ਼ ਕਰਕੇ ਸੁਰਤ ਰੂਪ ਤੋਂ ਉੱਤੇ ਚੜਾ ਲਿਆ ਜਾਏ ਤਾਂ ਫਿਰ ਰਮਿਆ ਹੋਇਆ ਰਾਮ ਹੈ। ਸਤਿਗੁਰ ਜੀ ਕਹਿੰਦੇ ਆਖ ਆਖ ਮਨ ਵਾਵਣਾ, ਜਿਉਂ ਜਿਉਂ ਜਪੈ ਵਾਏ। ਵਾਵਣਾ ਕਹਿੰਦੇ ਕਿਸੇ ਸਾਜ਼ ਨੂੰ ਜਦ ਵਜਾਇਆ ਜਾਂਦਾ, ਕਹਿੰਦੇ ਇਸੇ ਤਰ੍ਹਾਂ ਪ੍ਰਭੂ ਦੇ ਨਾਮ ਨੂੰ ਮਨ ਦੇ ਅੰਦਰ ਵਜਾਉਣਾ ਕਰੋ, ਵਜਾਓ। ਜਿਹਨੂੰ ਗੁਰੂ ਸਾਹਿਬ ਕਹਿੰਦੇ ਕੁੱਟ ਕੁੱਟ ਮਨ ਕਸਵੱਟੀ ਲਾਇਆ, ਇਸ ਮਨ ਨੂੰ ਨਿਤਾ ਪ੍ਰਤੀ ਆਖ ਆਖ, ਉਸ ਪ੍ਰਭੂ ਦੇ ਨਾਮ ਨੂੰ ਬੋਲ ਬੋਲ ਕੇ, ਚੇਤੇ ਕਰ ਕਰਕੇ, ਧਿਆ ਧਿਆ ਕੇ, ਜਪ ਜਪ ਕੇ ਮਨ ਵਾਵਣਾ। ਇਹ ਮਨ ਦੇ ਅੰਦਰ ਉਹ ਨਾਮ ਵੱਜਣ ਲੱਗ ਜਾਏ, ਗੂੰਜਣ ਲੱਗ ਜਾਏ। ਜਿਉਂ ਜਿਉਂ ਜਪੈ ਵਾਏ, ਜਿੰਨਾ ਜਿੰਨਾ ਜਪੀ ਜਾਵਾਂਗੇ ਇਹ ਅੰਦਰ ਵੱਜਣਾ ਸ਼ੁਰੂ ਹੋਏਗਾ। ਔਰ ਨਾਮ ਦਾ ਵੱਜਣਾ ਕੀ ਹੈ, ਅੰਦਰੋਂ ਅਨਹਦ ਪ੍ਰਗਟ ਹੋਣੇ ਸ਼ੁਰੂ ਹੋਣਗੇ। ਗੁਰੂ ਸਾਹਿਬ ਕਹਿੰਦੇ ਜਿਸ ਨੂੰ ਵਾਏ ਸੁਣਾਈਐ ਸੋ ਕੇਵਡ ਕਿਤ ਥਾਏ। ਹੁਣ ਜਿਹਨੂੰ ਆਪਾਂ
ਕਹਿ ਰਿਹਾ ਜਿਹਨੂੰ ਆਪਾਂ ਸੁਣਾਉਣ ਲੱਗਿਆ ਹੇ ਪ੍ਰਭੂ ਪ੍ਰਭੂ, ਤੇ ਉਹਦਾ ਥਾਂ ਕਿੱਥੇ ਹੈ? ਸੋ ਕੇਵਡ ਕਿਹੋ ਜਾ ਕਿਤ ਥਾਂ ਹੈ? ਇਹ ਜੋਗੀਆਂ ਨੇ ਪ੍ਰਸ਼ਨ ਕੀਤਾ, ਇਹ ਮੁੱਲਾ ਨੇ ਕਾਜ਼ੀ ਨੇ ਪ੍ਰਸ਼ਨ ਕੀਤਾ ਕਿ ਠੀਕ ਹੈ ਤੁਸੀਂ ਕਹਿੰਦੇ ਜਪੋ, ਪਰ ਜਿਹਨੂੰ ਆਪਾਂ ਜਪ ਕੇ ਆਖ ਆਖ ਕੇ ਕਹਿੰਦੇ ਹਾਂ ਉਹ ਹੈ ਕਿੱਥੇ? ਪਰ ਗੁਰੂ ਸਾਹਿਬ ਕਹਿੰਦੇ ਹੈ ਕਿ ਇਹਦੀ ਪਰਵਾਹ ਨਾ ਕਰੋ ਕਿ ਉਹ ਕਿੱਥੇ ਹੈ ਉਹ ਕਿੱਥੇ ਨਹੀਂ ਹੈ। ਕਹਿੰਦੇ ਜਦ ਤੁਸੀਂ ਆਖਣ ਲੱਗ ਜਾਓਗੇ, ਆਖਣ ਵਾਲੇ ਜੇਤੜੇ ਸਭ ਆਖ ਰਹੇ ਲਿਵ ਲਾਏ, ਉਸ ਪ੍ਰਭੂ ਦਾ ਅੰਤ ਕੋਈ ਨਹੀਂ ਪਾ ਸਕੇਗਾ, ਉਹ ਅਪਰੰਪਾਰ ਹੈ। ਪਰ ਇਹ ਸੱਚ ਹੈ ਭਾਵੇਂ ਉਹਦੇ ਗੁਣਾਂ ਦਾ ਅੰਤ ਨਹੀਂ ਹੈ, ਪਰ ਜਿਹੜਾ ਉਹਨੂੰ ਜਪਣ ਲੱਗ ਜਾਏਗਾ ਉਹਦੇ ਵਿੱਚ ਹੀ ਲਿਵ ਲਾ ਕੇ ਉਹਦੇ ਵਿੱਚ ਹੀ ਸਮਾ ਜਾਏਗਾ ਜੀ। ਬਾਬਾ ਅੱਲਾਹ ਅਗਮ ਅਪਾਰ, ਪਾਕੀ ਨਾਈ ਪਾਕ ਥਾਏ, ਸੱਚਾ ਪਰਵਦਗਾਰ ਰਹਾਉ। ਇੱਥੋਂ ਸਪਸ਼ਟ ਹੈ ਕਿ ਕਾਜ਼ੀ ਤੇ ਮੌਲਾਣੇ ਮੁੱਲੇ ਗੁਰੂ ਸਾਹਿਬ ਦੇ ਸਨਮੁਖ ਖੜੇ ਨੇ। ਸ਼ਬਦਾਂ ਦਾ ਇਹ ਭੇਤ ਹੈ, ਮਨੋਭਾਵ ਹੈ। ਜਿੱਥੇ ਜਿੱਥੇ ਗੁਰੂ ਸਾਹਿਬ ਨੇ ਜਿਹਨੂੰ ਸੰਬੋਧਨ ਕੀਤਾ ਉਹ ਲਫ਼ਜ਼ ਵਰਤੇ ਨੇ। ਬਾਬਾ ਇੱਕ ਸਿਆਣੇ ਨੂੰ ਕਿਹਾ ਗਿਆ, ਇੱਕ ਬਜ਼ੁਰਗ ਨੂੰ ਵੀ ਕਹਿੰਦੇ, ਪਰ ਇਹ ਬਜ਼ੁਰਗੀ ਬਾਹਰ ਦੀ ਨਹੀਂ ਹੈ। ਭਾਈ ਨੰਦ ਲਾਲ, ਗਰ ਬਜ਼ੁਰਗੀ ਬਾਇਦ ਕੁਨ ਬੰਦਗੀ, ਵਰਨਾ ਆਖਰ ਮੇਕਸ਼ੀ ਸ਼ਰਮਿੰਦਗੀ। ਬੰਦਗੀ ਕਰਕੇ ਮਨ ਬਜ਼ੁਰਗ ਹੋ ਜਾਏ, ਫਿਰ ਇਹ ਨਾ ਹੋਏ ਜਿਸ ਦਿਨ ਸਰੀਰ ਬਜ਼ੁਰਗ ਹੋ ਗਿਆ ਉਸ ਦਿਨ ਸ਼ਰਮਿੰਦਗੀ ਹੀ ਰਹੇਗੀ, ਵਰਨਾ ਆਖਿਰ ਮੇਕਸ਼ੀ ਸ਼ਰਮਿੰਦਗੀ। ਬਜ਼ੁਰਗੀ ਮਨ ਦੀ ਹੁੰਦੀ ਹੈ, ਗਰ ਬਜ਼ੁਰਗੀ ਬਾਇਦ ਕੁਨ ਬੰਦਗੀ, ਤੇ ਉਹ ਮਨ ਦੀ ਜਿਹੜੀ ਬਜ਼ੁਰਗੀ ਹੈ ਉਹ ਬੰਦਗੀ ਵਿੱਚੋਂ ਪੈਦਾ ਹੁੰਦੀ ਹੈ। ਬਾਬਾ ਅੱਲਾਹ ਅਗਮ ਅਪਾਰ, ਭਾਵੇਂ ਉਹ ਅਪਾਰ ਹੈ ਖੁਦਾ ਰੂਪ, ਉਹ ਪਰਾਂ ਤੋਂ ਪਰਾਂ ਹੈ, ਅਗਮ ਉਹਨੂੰ ਗਮਿਆ ਨਹੀਂ ਜਾ ਸਕਦਾ। ਪਾਕੀ ਨਾਈ ਪਾਕ ਥਾਂ, ਉਹਦਾ ਨਾਈ ਭਾਵ ਉਹਦੀ ਵਡਿਆਈ ਬੜੀ ਪਵਿੱਤਰ ਹੈ। ਪਾਕੀ ਕਹਿੰਦੇ ਪਵਿੱਤਰ, ਪਾਕ ਪਾਕ ਥਾਂ ਜਿੱਥੇ ਉਹ ਵਸਦਾ ਉਹ ਵੀ ਪਾਕ ਪਵਿੱਤਰ ਹੈ, ਪਰ ਉਹ ਸੱਚਾ ਪਰਵਦ ਗਾਰ, ਉਹ ਹਿਰਦਿਆਂ ਦੇ ਵਿੱਚ ਠੰਡ ਪਾਉਣ ਵਾਲਾ ਹੈ, ਉਹ ਧਰਤੀ ਦਾ ਮਾਲਕ ਹੈ, ਉਹ ਸਭਨਾਂ ਨੂੰ ਬਖਸ਼ਿਸ਼ਾਂ ਦੇਣ ਵਾਲਾ ਰਹਾਉ। ਤੇਰਾ ਹੁਕਮ ਨਾ ਜਾਪੀ ਕੇਤੜਾ, ਲਿਖ ਨਾ ਜਾਣੇ ਕੋਈ, ਜੇ ਸੌ ਸਾਇਰ ਮੇਲੀ ਹੈ ਤਿਲ ਨਾ ਪੁਜਾਵੇ ਰੋਏ, ਕੀਮਤ ਕਿਨੈ ਨਾ ਪਾਈਆ, ਸਭ ਸੁਣ ਸੁਣ ਆਖੇ ਸੋਏ। ਗੁਰੂ ਸਾਹਿਬ ਕਹਿੰਦੇ ਤੇਰੇ ਹੁਕਮ ਨੂੰ ਕੋਈ ਵੀ ਨਹੀਂ ਆਪਣੇ ਵਿੱਚ ਸਮਾ ਸਕਦਾ, ਦੱਸ ਨਹੀਂ ਸਕਦਾ ਕਿੰਨਾ ਕੁ ਵੱਡਾ ਤੇਰਾ ਹੁਕਮ ਹੈ। ਹਰ ਚੀਜ਼ ਦੇ ਵਿੱਚ ਹੁਕਮ ਹੈ, ਇਹਦੇ ਪਵਨ ਪਾਣੀ ਬੈਸੰਤਰ ਦੇ ਸਾਰੇ ਦਿਸਦੇ ਪਸਾਰੇ 'ਚ ਹੁਕਮ ਹੈ। ਕਹਿੰਦੇ ਤੇਰਾ ਹੁਕਮ ਨਾ ਜਾਪੀ ਕੇਤੜਾ, ਕਿੰਨਾ ਕੁ ਵੱਡਾ ਹੈ, ਇਹਨੂੰ ਅਹਿਸਾਸ 'ਚ ਨਹੀਂ ਲਿਆ ਜਾ ਸਕਦਾ, ਨਾ ਕੋਈ ਕਲਮ ਲੈ ਕੇ ਇਹਨੂੰ ਲਿਖ ਸਕਦਾ। ਲਿਖਣਾ ਜਾਣਾ ਕੋਈ, ਕੋਈ ਵੀ ਨਹੀਂ ਲਿਖ ਸਕਦਾ, ਲਿਖ ਕੇ ਕੋਈ ਨਹੀਂ। ਨਾਨਕ ਕਾਗਜ਼ ਲੱਗ ਲੱਖ ਮਣਾ, ਪੜ ਪੜ ਕੀਚੈ ਭਾਉ, ਮੱਸੂ ਤੋਟ ਨਾ ਆਵੇ, ਲਿਖੈ ਪਵਨ ਚਲਾਉ, ਭੀ ਤੇਰੀ ਕੀਮਤ ਨਾ ਪਵੈ, ਹਾਂ ਕੇਵੜ ਆਖਾਂ ਨਾ। ਭਾਵੇਂ ਸ਼ਾਹੀ ਵੀ ਇਕੱਠੀ ਕਰ ਲਓ, ਭਾਵੇਂ ਕਲਮਾਂ ਦੀ ਬਿਲਕੁਲ ਫਾਸਟੈਸਟ ਸਪੀਡ ਲਿਖ ਲਓ, ਤਾਂ ਵੀ ਇਸ ਹੁਕਮ ਨੂੰ ਲਿਖਿਆ ਨਹੀਂ ਜਾ ਸਕਦਾ। ਜੇ ਸੌ ਸ਼ਾਇਰ ਜੇ ਸੌ ਵਿਦਵਾਨ ਸ਼ਾਇਰ ਵੀ ਇਕੱਠੇ ਕਰਕੇ ਮਿਲਾ ਕੇ ਕਹੇ ਜਾਣ ਭਾਈ ਬਹਿ ਜਾਓ, ਤੁਸੀਂ ਜਿੰਨਾ ਚਿਰ ਬਹਿਣਾ ਬਹਿ ਜਾਓ, ਉਸ ਪ੍ਰਭੂ ਦੀ ਕੀਮਤ ਹੁਕਮ ਨੂੰ ਦੱਸੋ, ਕਿਵੇਂ ਬਿਆਨ ਕੀਤਾ ਜਾ ਸਕਦਾ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਇਹ ਵੀ ਬਹਿ ਜਾਣਨਾ, ਕਹਿੰਦੇ ਤਿਲ ਨਾ ਪੁਜਾਵਹਿ ਰੋਏ, ਕਹਿੰਦੇ ਉਹ ਤਿਲ ਵੀ ਇੱਕ ਤਿਲ ਦੇ ਦਾਣੇ ਵਰਗੀ ਵੀ ਉਹਦੀ ਉਸਤਤ ਨਹੀਂ ਕਰ ਸਕਣਗੇ, ਬਿਲਕੁਲ ਵੀ ਨਹੀਂ। ਅੰਤ ਦੇ ਵਿੱਚ ਉਹ ਪਛਤਾਉਣਗੇ, ਕਿਉਂਕਿ ਕੀਮਤ ਕਿਨੈ ਨਾ ਪਾਈਆ, ਸਭ ਸੁਣ ਸੁਣ ਆਖੈ ਸੋਏ। ਸੁਣ ਵੱਡਾ ਆਖੈ ਸਭ ਕੋਈ, ਸੁਣਿਆ ਪਰ ਦੇਖਿਆ ਨਹੀਂ, ਕੇਵਟ ਵੱਡਾ ਡੀਠਾ ਹੋਏ ਜੇ ਦੇਖਿਆ। ਗੁਰੂ ਸਾਹਿਬ ਕਹਿੰਦੇ ਕੀਮਤ ਕਿਨੈ ਨਾ ਪਾਈਆ, ਕਿਸੇ ਨੇ ਕੀਮਤ ਨਹੀਂ ਪਾਈ, ਅਸਲ ਦੇ ਵਿੱਚ ਵੇਖਿਆ ਨਹੀਂ, ਬਸ ਸੁਣ ਲਿਆ ਉਹਨੂੰ ਕਿ ਉਹ ਇਵੇਂ ਹੈ ਉਹ ਇਵੇਂ ਹੈ, ਸੁਣ ਸੁਣ ਕੇ ਹੀ ਲੋਕੀ ਉਹਨੂੰ ਆਖੀ ਜਾ ਰਹੇ ਨੇ ਜੀ। ਪੀਰ ਪੈ ਕਾਮਰ ਸਾਲਕ ਸਾਧਕ, ਸੁਣਦੇ ਸੌ ਔਰ ਸ਼ਹੀਦ, ਸ਼ੇਖ ਮਸਾਇਕ ਕਾਜ਼ੀ ਮੁੱਲਾ, ਦਰ ਦਰ ਵੇਸ ਰਸੀਦ, ਬਰਕਤ ਤਿਨ ਕੋ ਅਗਲੀ, ਪੜਦੇ ਰਹਿਣ ਦਰੂਦ। ਇਸ ਪਦੇ ਨੂੰ ਵਾਚਨਾ ਹੈ ਤੇ ਉਤਲੀਆਂ ਤੁਕਾਂ, ਆਖਣ ਵਾਲੇ ਜੇਤੜੇ ਸਭ ਆਖ ਰਹੇ ਲਿਵਲਾਏ, ਇਹਨੂੰ ਨਾਲ ਲੈ ਕੇ ਤੁਰਨਾ ਪਏਗਾ। ਪੀਰ
ਇਸ ਧਰਤੀ ਦੇ ਜਿੰਨੇ ਵੀ ਪੀਰ ਫਕੀਰ ਨੇ, ਪੈਗੰਬਰ ਪੈਗੰਬਰ ਜਿਹੜੇ ਹੋਏ ਨੇ, ਸਾਲਕ ਸਾਲਕ ਜਿਹੜੇ ਹੋਏ ਨੇ ਇਸ ਧਰਤੀ ਦੇ ਉੱਤੇ, ਜਿਹੜੇ ਤੁਰੇ ਰਹਿੰਦੇ ਨੇ ਨਾਮ ਨੂੰ ਪ੍ਰਾਪਤ ਕਰਨ ਲਈ, ਸਾਧਕ ਸਾਧਕ ਜਿਹੜੇ ਸਿਦਕ ਨੂੰ ਕਮਾਉਂਦੇ ਆ, ਸੋਹਦੇ ਸੋਹਦੇ ਇਹ ਸੋਹਦੀ ਸ਼ੋਹਦਾਈ ਲਫ਼ਜ਼ ਤੋਂ ਬਣਿਆ, ਸ਼ੋਹਦਾਈ ਲਫ਼ਜ਼ ਜਿਹੜਾ ਪਾਗਲ ਦੀਵਾਨਾ ਹੋ ਜਾਂਦਾ ਉਹ ਵੀ ਇਸ ਧਰਤੀ ਤੇ, ਔਰ ਸ਼ਹੀਦ ਜਿੰਨੇ ਵੀ ਆਪਣੇ ਆਪ ਨੂੰ ਧਰਮ ਦੇ ਖਾਤਰ ਕੁਰਬਾਨ ਕਰਨ ਵਾਲੇ ਨੇ, ਪੁੱਛ ਨਾ ਸਾਜੇ ਵਾਹਿਗੁਰੂ ਸ਼ੇਖ ਮਸਾਇਕ, ਇਸ ਧਰਤੀ ਤੇ ਵੱਡੇ ਵੱਡੇ ਸ਼ੇਖ ਵੀ ਮਸਾਇਕ ਵੀ ਨੇ ਜਿਹੜੇ ਉਹਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਫਨਾ ਕਰ ਚੁੱਕੇ ਨੇ, ਕਾਜ਼ੀ ਜਿਹੜੇ ਇਸਲਾਮ ਧਰਮ ਦੇ ਵਿੱਚ ਨਿਆਂ ਕਰਦੇ ਨੇ, ਮੁੱਲਾ ਜਿਹੜੇ ਮਸੀਤ ਦੇ ਚੁਬਾਰੇ ਚੜ ਕੇ ਬਾਂਗ ਦਿੰਦੇ ਨੇ, ਦਰ ਦਰਵੇਸ਼ ਰਸੀਦ, ਇਸ ਧਰਤੀ ਤੇ ਜਿੰਨੇ ਵੀ ਤੇਰੇ ਦਰ ਭਾਵ ਦਰਵਾਜ਼ੇ ਤੇ ਉੱਤੇ ਖੜੇ ਹੋਏ ਨੇ, ਦਰਵੇਸ਼ ਜਿਹੜੇ ਤੇਰੇ ਦਰ ਦੇ ਅੰਦਰ ਪਹੁੰਚ ਚੁੱਕੇ ਨੇ, ਤੇ ਜਿਹੜੇ ਰਸੀਦ ਨੇ ਜਿਹੜੇ ਤੇਰੇ ਮਾਰਗ ਉੱਤੇ ਤੁਰੇ ਹੋਏ ਨੇ, ਜਿਨ੍ਹਾਂ ਨੇ ਤੇਰੇ ਮਾਰਗ ਨੂੰ ਪਾ ਲਿਆ, ਕਹਿੰਦੇ ਇਹ ਸਾਰੇ ਜਿੰਨੇ ਨੇ, ਕਹਿੰਦੇ ਭਾਵੇਂ ਪੀਰ ਹੈ, ਭਾਵੇਂ ਪੈਗੰਬਰ ਹੈ, ਭਾਵੇਂ ਸਾਲਕ ਹੈ, ਭਾਵੇਂ ਸਿੱਧ ਕਮਾਉਣ ਵਾਲੇ ਨੇ, ਭਾਵੇਂ ਬੰਦਗੀ ਕਰਨ ਵਾਲੇ, ਭਾਵੇਂ ਕਾਜ਼ੀ, ਭਾਵੇਂ ਮੁੱਲਾ, ਇਹ ਭਾਵੇਂ ਕਿ ਸਾਰੇ ਤੇਰੇ ਨਾਮ ਨੂੰ ਜਪ ਰਹੇ ਨੇ, ਪਰ ਇਹਨਾਂ ਨੇ ਤੇਰੇ ਗੁਣਾਂ ਨੂੰ ਅਪਣਿਆ ਨਹੀਂ ਹੈ। ਕਿੱਥੇ ਕੋਈ ਭੁਲੇਖਾ ਕਰ ਲਏ ਕਿ ਇਹ ਜਪ ਜਪ ਕੇ ਉਹਨੂੰ ਪੂਰਾ ਕਬਜ਼ੇ ਦੇ ਵਿੱਚ ਉਹਨੂੰ ਆਪਣੇ ਵਿੱਚ ਗਮ ਲਿਆ? ਗੁਰੂ ਸਾਹਿਬ ਕਹਿੰਦੇ ਨਹੀਂ, ਗਮਿਆ ਨਹੀਂ ਹੈ, ਪਰ ਨਾਮ ਜਪਣ ਨਾਲ ਹੋਇਆ ਕੀ ਹੈ? ਬਰਕਤ ਤਿੰਨ ਕੋ ਅਗਲੀ, ਕਹਿੰਦੇ ਉਹਨਾਂ ਦੇ ਨਾਮ ਜਪਣ ਨਾਲ ਉਹਨਾਂ ਦੀ ਬੰਦਗੀ ਦੇ ਵਿੱਚ ਬੜੀ ਬਰਕਤ ਪੈ ਗਈ ਹੈ, ਪਰ ਉਹਨਾਂ ਨੇ ਗੁਣਾਂ ਦੀ ਪ੍ਰਾਪਤੀ ਨਹੀਂ ਕੀਤੀ ਹਜੇ। ਬਰਕਤ ਉਹਨਾਂ ਨੂੰ ਪੈ ਗਈ ਹੈ, ਪੜਦੇ ਰਹਿਣ ਦਰੂਦ। ਦਰੂਦ ਲਫ਼ਜ਼ ਦੇਖੋ ਬੜਾ ਕੀਮਤੀ ਹੈ, ਇੱਕ ਸੈਕਿੰਡ ਲਵਾਂਗਾ ਮੈਂ। ਪੜਦੇ ਰਹਿਣ ਦਰੂਦ, ਇਹ ਲਫ਼ਜ਼ ਆਮ ਕਿਸੇ ਕੋਸ਼ 'ਚ ਛੇਤੀ ਨਹੀਂ ਮਿਲਦਾ। ਇਹ ਮੈਂ ਕਸ਼ਮੀਰ ਰਿਹਾ ਤੇ ਮੈਨੂੰ ਇਸ ਚੀਜ਼ ਦਾ ਥੋੜਾ ਜਿਹਾ ਮਹਾਰਾਜ ਨੇ ਗਿਆਨ ਬਖਸ਼ਿਆ। ਦਰੂਦ ਹੈ ਜਿਸ ਵੇਲੇ ਇੱਕ ਮੁਸਲਮਾਨ ਨਮਾਜ਼ ਅਦਾ ਕਰਦਾ, ਜਦ ਨਮਾਜ਼ ਅਦਾ ਕਰ ਲੈਂਦਾ ਉਹ, ਮਤਲਬ ਬਾਡੀ ਜਿਮਨੈਸਟਿਕਸ ਵੀ ਜਿਹਨੂੰ ਆਪਾਂ ਕਹਿੰਦੇ ਹਾਂ, ਉੱਠ ਕੇ ਮੱਥੇ ਵੀ ਟੇਕ ਲੈਂਦਾ, ਉਹ ਸਾਰਾ ਕੁਝ ਕਰ ਲੈਂਦਾ, ਉਸ ਤੋਂ ਬਾਅਦ ਉਹ ਕਲਮਾ ਵੀ ਪੜ੍ਹ ਲੈਂਦਾ, ਜਦ ਉਹ ਨਮਾਜ਼ ਖਤਮ ਕਰਨ ਲੱਗਦਾ ਹੈ ਨਾ, ਤੇ ਪੱਟਾਂ ਤੇ ਹੱਥ ਰੱਖ ਕੇ ਸਿੱਧੇ ਖੜੇ ਹੋ ਕੇ ਇੱਕ ਛੋਟੀ ਜਿਹੀ ਅਰਦਾਸ ਕਰਦਾ, ਇਬਾਦਤ ਖਤਮ ਕਰਨ ਤੋਂ ਬਾਅਦ, ਉਸ ਅਰਦਾਸ ਦਾ ਨਾਮ ਹੈ ਦਰੂਦ। ਉਹ ਤੁਸੀਂ ਜ਼ਰੂਰ ਕਰਿਆ ਕਰੋ, ਅਸੀਂ ਜ਼ਰੂਰ ਕਰਿਆ ਕਰੀਏ। ਜਿਸ ਵੇਲੇ ਬਾਣੀ ਪੜ੍ਹ ਕੇ, ਇਬਾਦਤ ਕਰਕੇ, ਇਹ ਗੁਰੂ ਦੇ ਵਿਚਾਰ ਨੂੰ ਭਾਵੇਂ ਸਿਮਰਨ ਕਰੀਏ, 2 ਮਿੰਟ ਬਹਿ ਜਾਈਏ, ਭਾਵੇਂ ਰਾਤੀ ਸੌਣ ਲੱਗਿਆਂ ਸੋਹਲਾ ਕਰ ਰਿਹਾ, ਇੱਕ ਦਰੂਦ ਜ਼ਰੂਰ ਕਰੀਏ। ਦਰੂਦ ਕਹਿੰਦੇ ਛੋਟੀ ਅਰਦਾਸ, ਪਾਤਸ਼ਾਹ ਜੀ ਬੰਦ ਖਲਾਸੀ ਕਰੋ। ਪਾਤਸ਼ਾਹ ਜੀ ਕਹਿੰਦੇ ਇਹਨਾਂ ਸਾਰਿਆਂ ਨੇ ਜਿਨ੍ਹਾਂ ਨੇ ਬੰਦਗੀ ਕਰਨੀ ਸ਼ੁਰੂ ਕੀਤੀ ਹੈ, ਕਹਿੰਦੇ ਇਹਨਾਂ ਦੀ ਬੰਦਗੀ 'ਚ ਬਰਕਤ ਵੀ ਪਈ ਹੈ, ਅਤੇ ਇਹਨਾਂ ਨੂੰ ਇੱਕ ਦਾਤ ਮਿਲੀ ਹੈ ਕਿ ਪੜਦੇ ਰਹਿਣ ਦਰੂਦ। ਉਹ ਇਬਾਦਤ ਕਰਨ ਦੇ ਨਾਲ ਅਰਦਾਸ ਰੂਪ ਦੇ ਵਿੱਚ ਉਸ ਖੁਦਾ ਪਰਵਰਦਿਗਾਰ ਦੇ ਨਾਲ ਜੁੜ ਜਾਂਦੇ ਜੀ। ਪੁੱਛ ਨਾ ਸਾਜੇ, ਪੁੱਛ ਨਾ ਟਾਹੇ, ਪੁੱਛ ਨਾ ਲੇਵੈ ਦੇਵੈ ਲੇ, ਆਪਣੀ ਕੁਦਰਤ ਆਪੇ ਜਾਣੈ, ਆਪੇ ਕਰਨ ਕਰੇ, ਸਭਨਾ ਵੇਖੈ ਨਦਰ ਕਰ, ਜੈ ਪਾਵੈ ਤੈ ਦੇ। ਭਾਵੇਂ ਬੰਦਗੀ ਕਰਨ ਵਾਲੇ ਪੁਰਸ਼ ਨੇ ਇਸ ਧਰਤੀ ਤੇ, ਪਰ ਗੁਰੂ ਸਾਹਿਬ ਕਹਿੰਦੇ ਉਹ ਖਸਮ ਆਪ ਵੱਡਾ ਹੈ, ਨਾ ਕਿਸੇ ਨੂੰ ਪੁੱਛਦਾ। ਇਸ ਸ੍ਰਿਸ਼ਟੀ ਨੂੰ ਸਿਰਜਣ ਲੱਗਿਆ ਉਹਨੇ ਕਿਸੇ ਨੂੰ ਪੁੱਛਿਆ ਨਹੀਂ, ਸਾਜਣ ਲੱਗਿਆ ਪੁੱਛਿਆ ਨਹੀਂ, ਢਾਉਣ ਲੱਗਿਆ ਨਹੀਂ ਪੁੱਛਣਾ, ਨਾ ਕਿਸੇ ਨੂੰ ਉਹ ਪੁੱਛ ਕੇ ਦਾਤ ਦਿੰਦਾ। ਉਹਦੀ ਆਪਣੀ ਕੁਦਰਤ ਹੈ, ਉਹ ਆਪ ਹੀ ਜਾਣਦਾ ਹੈ, ਜੋ ਉਹਨੇ ਕਰਨਾ ਹੈ ਉਹੀ ਉਹ ਕਰਾਏਗਾ, ਉਹੀ ਕਰਨ ਵਾਲਾ ਹੈ, ਪਰ ਉਹ ਸਭਨਾਂ ਨੂੰ ਇੱਕ ਨਜ਼ਰ ਨਾਲ ਵੇਖ ਰਿਹਾ ਹੈ। ਇਹ ਉਹਦੀ ਬਖਸ਼ਿਸ਼ ਹੈ, ਬੰਦਾ ਸਭ ਨੂੰ ਇੱਕ ਨਜ਼ਰ ਨਾਲ ਨਹੀਂ ਵੇਖਦਾ, ਪਰ ਵਾਹਿਗੁਰੂ ਪਰਵਤਗਾਰ ਸਭ ਨਾ ਵੇਖੈ ਨਦਰ ਕਰ, ਜੈ ਭਾਵੈ ਤੈ ਦੇ। ਜਿਹਦੇ ਤੇ ਉਹਦੀ ਖੁਸ਼ੀ ਹੁੰਦੀ ਹੈ ਉਹਨੂੰ ਦਾਤ ਦੇ ਦਿੰਦਾ ਹੈ ਜੀ। ਥਾਵਾਂ ਨਾਮ ਨਾ ਜਾਣੀਆਂ ਹੈ, ਨਾਵਾਂ ਕੇਵਡ ਨਾ ਹੋ, ਜਿੱਥੇ ਵਸੈ ਮੇਰਾ ਪਾਤਸ਼ਾਹ, ਸੋ ਕੇਵਡ ਹੈ ਥਾਉ, ਅੰਬੜ ਕੋਈ ਨਾ ਸਕਈ, ਹਉ ਕਿਸ ਨੂੰ ਪੁੱਛਣ ਜਾਉ। ਉਹਦਾ ਥਾਂ, ਉਹਦਾ ਨਾਮ ਕਿਹੜਾ ਕਿਹੜਾ ਥਾਂ ਹੈ ਜਿੱਥੇ ਮੈਂ ਜਾ ਕੇ ਉਹਨੂੰ ਲੱਭਾਂ, ਤੇ ਕਰੋੜਾਂ ਨਾਵਾਂ ਵਿੱਚੋਂ ਕਿਹੜਾ ਨਾਮ ਜਪਾਂ ਜਿਹੜਾ ਉਹਦਾ ਮੈਂ ਅੰਤ ਪਾ ਲਾਂ? ਗੁਰੂ ਸਾਹਿਬ ਕਹਿੰਦੇ ਕੋਈ ਵੀ ਨਹੀਂ ਹੈ। ਨਾਵਾਂ ਕੇਵਡ ਨਾਉ, ਕਿਹੜੇ ਕਿਹੜੇ? ਕਹਿੰਦੇ ਬੇਅੰਤੀ ਨਾਮ ਨੇ, ਕੁਛ ਨਹੀਂ ਪਤਾ। ਜਿੱਥੇ ਵਸੈ ਮੇਰਾ ਪਾਤਸ਼ਾਹ, ਸੋ ਕੇਵਡ ਹੈ ਥਾਉ, ਮੈਂ ਕਿਹੜੇ ਥਾਂ 'ਚ ਜਾ ਕੇ ਪਾ ਲਾਂ ਤੈਨੂੰ? ਅੰਬੜ ਅੱਪੜ ਭਾਵ ਕਿ ਉੱਥੇ ਤੱਕ ਕੋਈ ਨਹੀਂ ਪਹੁੰਚ ਸਕਦਾ, ਕੋਈ ਨਾ ਸਕੀ, ਹਾਂ ਕਿਸ ਨੂੰ
ਪੁੱਛਣ ਜਾਊ ਮੈਂ ਕਿਨੂੰ ਪੁੱਛਾਂ ਕਿ ਪਾਤਸ਼ਾਹ ਕਿੱਥੇ ਵਸਦਾ ਹੈ ਜੀ ਵਰਨਾ ਵਰਨ ਨਾ ਪਾਵਨੀ ਜੇ ਕਿਸੇ ਵੱਡਾ ਕਰੇ ਵੱਡੇ ਹੱਥ ਵਡਿਆਈਆਂ ਜੈ ਪਾਵੇ ਤੈਂ ਦੇ ਹੁਕਮ ਸਵਾਰੇ ਆਪਣੇ ਚਸਾ ਨਾ ਢਿੱਲ ਕਰੇ ਨਾ ਥਾਂਵ ਦਾ ਪਤਾ ਹੈ ਨਾ ਨਾਵ ਨਾ ਪਤਾ ਹੈ ਨਾ ਉਹਨੂੰ ਅਪੜਿਆ ਜਾ ਸਕਦਾ ਵਰਨਾ ਵਰਨ ਨਾ ਭਾਵਨੀ ਨਾ ਕੋਈ ਇਸ ਤਰ੍ਹਾਂ ਦੀ ਕੋਈ ਉੱਚੀ ਜਾਤ ਉਹਨੇ ਬਣਾਤੀ ਹੈ ਜਿਸ ਜਾਤ ਨੂੰ ਭੇਤ ਦੇਤਾ ਹੋਏ ਵਰਨਾ ਵਰਨਾ ਭਾਵਨੀ ਇਹ ਕੋਈ ਖਾਸ ਜਾਤ ਵੀ ਨਹੀਂ ਹੈ ਜਿਹਨੂੰ ਇਹ ਦਾਤ ਮਿਲੀ ਹੋਏ ਜੇ ਕਿਸੇ ਵੱਡਾ ਕਰੇ ਕਿ ਕਿਹਨੂੰ ਕੁ ਵੱਡਾ ਕਰਕੇ ਉਹ ਬਣਾਏਗਾ ਕਹਿੰਦੇ ਵੱਡੇ ਹੱਥ ਵਡਿਆਈਆਂ ਜੈ ਭਾਵੈ ਤੈਂ ਦੇ ਇਹ ਆਪਾਂ ਗਲਤ ਬਾਣੀ ਦੀ ਤੁੱਕ ਪੜ੍ਹਦੇ ਹਾਂ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ ਇਹ ਕੱਚੀ ਬਾਣੀ ਹੈ ਸੱਚੀ ਬਾਣੀ ਇਹ ਹੈ ਉਹ ਲਫ਼ਜ਼ ਨਹੀਂ ਜਿਸ ਤਰ੍ਹਾਂ ਆਪਾਂ ਬੋਲ ਦਿੰਦੇ ਹਾਂ ਨਾਨਕ ਦੁਖੀਆ ਸਭ ਸੰਸਾਰ ਅੱਗੇ ਸੋ ਸੁਖੀਆ ਇਹ ਵੀ ਕੱਚੀ ਬਾਣੀ ਹੈ ਇਹ ਇਹ ਬਾਣੀ ਨਹੀਂ ਪੜ੍ਹਨੀ ਬਿਲਕੁਲ ਵੀ ਗੁਰੂ ਸਾਹਿਬ ਕਹਿੰਦੇ ਆ ਬਾਲੀ ਰੋਵੈ ਨਾਮ ਪਤਾਰ ਨਾਨਕ ਦੁਖੀਆ ਸਭ ਸੰਸਾਰ ਇਹ ਹੈ ਇਸ ਕਰਕੇ ਵੱਡੇ ਹੱਥ ਵਡਿਆਈਆਂ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥ ਵਡਿਆਈ ਹੈ ਜਿਹਨੂੰ ਉਹ ਪਾਉਂਦਾ ਦਿੰਦਾ ਹੁਕਮ ਦੇ ਵਿੱਚ ਹੀ ਸਵਾਰਦਾ ਆਪਣੇ ਔਰ ਚਸਾ ਨਾ ਢਿੱਲ ਕਰੇ ਜਿਹਨੂੰ ਉਹਨੇ ਦੇਣਾ ਉਹਨੂੰ ਉਹਨੇ ਇੱਕ ਖਿੰਦ ਦੇ ਵਿੱਚ ਦਾਤ ਦੇ ਦੇਣੀ ਹੈ ਜੀ ਸਭ ਕੋ ਆਖੇ ਬਹੁਤ ਬਹੁਤ ਲੈਣਾ ਕਹਿ ਵਿਚਾਰ ਕੇਵਡ ਦਾਤਾ ਆਖੀਐ ਦੇ ਕੇ ਰਹਿਆ ਸ਼ੁਮਾਰ ਨਾਨਕ ਤੋਟ ਨਾ ਆਵਈ ਤੇਰੇ ਜੁਗਹਿ ਜੁਗਹਿ ਭੰਡਾਰ ਜਿਹੜੇ ਉਸ ਪ੍ਰਭੂ ਨੂੰ ਧਿਆਉਂਦੇ ਹੈ ਲੈਣ ਵਾਸਤੇ ਵਡਿਆਈਆਂ ਉਹ ਬਹੁਤ ਬਹੁਤ ਕਰਕੇ ਉਹਨੂੰ ਧਿਆਉਂਦੇ ਆ ਤਾਂ ਕਿ ਵਡਿਆਈਆਂ ਮਿਲ ਜਾਣ ਸਾਰਾ ਕੁਛ ਮਿਲ ਜਾਏ ਲੈਣੇ ਕਹਿ ਵਿਚਾਰ ਕੇਵਲ ਦਾਤਾ ਆਖੀਆ ਦੇ ਕਹਿ ਰਿਹਾ ਸ਼ੁਮਾਰ ਉਸ ਦਾਤੇ ਨੂੰ ਫਿਰ ਵੀ ਵੱਡਾ ਕਹਿ ਕਹਿ ਕੇ ਉਹਦੇ ਤੱਕ ਸ਼ੁਮਾਰ ਨਹੀਂ ਹੋ ਸਕਦੀ ਉਹ ਕਿੱਡਾ ਕੁ ਵੱਡਾ ਹੈ ਉਹ ਗੱਤ ਨਹੀਂ ਪਾਇਆ ਜਾ ਸਕਦਾ ਪਰ ਇਹ ਹੈ ਕਿ ਜਿਹੜਾ ਉਹਨੂੰ ਧਿਆਉਂਦਾ ਜਿਹੜਾ ਉਹਨੂੰ ਚੇਤੇ ਕਰਦਾ ਜਪਦਾ ਨਿਤਾ ਪ੍ਰਤੀ ਮਨ ਨੂੰ ਜਪ ਜਪ ਕੇ ਖਪਾ ਲੈਂਦਾ ਨਾਮ ਦੇ ਵਿੱਚ ਮਨ ਟਿਕਣਾ ਸ਼ੁਰੂ ਹੋ ਜਾਂਦਾ ਵਿਕਾਰਾਂ ਦੀ ਮੈਲ ਤੋਂ ਪਰਾਂ ਹੋ ਕੇ ਨਾਮ ਦੇ ਵਿੱਚ ਜਦ ਟਿਕਦਾ ਫਿਰ ਗੁਰੂ ਸਾਹਿਬ ਕਹਿੰਦੇ ਨਾਨਕ ਤੋਟ ਨਾ ਆਵਈ ਤੇਰੇ ਜੁਗਹ ਜੁਗਹ ਭੰਡਾਰ ਉਹਦੇ ਅੰਦਰ ਹਿਰਦੇ ਚ ਨਾਮ ਨਿਧਾਨ ਦੇ ਇਹੋ ਜਿਹੇ ਖਜ਼ਾਨੇ ਖੁੱਲਦੇ ਹੈ ਜਿਹੜੇ ਕਈ ਜੁਗਾਂ ਤੱਕ ਖਤਮ ਨਹੀਂ ਹੋਣ ਵਾਲੇ ਜੀ ਭੁੱਲਾਂ ਚੁੱਕਾਂ ਦੀ ਖਿਮਾ ਹੈ ਜੀ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ ਫਤਿਹ ਦੀ ਸਚ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ